मित्रा प्यारियां नूं चंद ते सितारियां नूं ते जस पंजाबी देखण वाले तुहानूं सारियां नूं मेरे वालों जाणी जगतार सिंह जग्गी वालों प्यार भरी सति श्री अकाल नमस्कार आदाब सलाम हैलो है ते नाल नाल बहुत बहुत निघा स्वागत अज दे इस लाइव शो दे विच। लाइव शो की गल करिए तां अज दा लाइव शो जिहड़ा उहदे च खास चीज़ होएगी मंगलवार एक मंगलवार छड्ड के हुण डॉक्टर नवदीप शर्मा साडे नाल जुड़दे ने। डॉक्टर नवदीप शर्मा ने गलबात कर ली, उन्होंने कोई सवाल करने वास्ते तुसी जिहड़ी है फोन कर सकते हो स्टूडियो दे विच, स्काइप ते जुड़नगे ते पर साडे सारे सवालों के वह जवाब देणगे। सो डॉक्टर नवदीप शर्मा अगले सैगमेंट तो साडे नाल जुड़ जाणगे ते फिलहाल आपां जिहड़ा आ सैगमेंट आ जिवें करदे ही हुंदे आ, जे कोई तुहाडी कॉल उदां कोई गलबात करन वास्ते करनी आ ते हुण पैसिफिक टाइम 8 बजे तो पहला पहला वैसे गलबात करनी मेरे नाल ते 8 बजे तो पहला पहला कॉल कर सकते हो, अदरवाइज़ आपां डॉक्टर साहब नाल गल करनी आ ते फिर 8 बजे तो बाद डॉक्टर साडे नाल जुड़नगे डॉक्टर नवदीप शर्मा। लो जी, सेहत की गल करन तों पहलां ते आपां थोड़ी बहुत गल कर लईए शुगर वेले कर लईए नाल दी नाल थोड़ी जिहा अपडेट कर दईए। ये यूपी का मुख्यमंत्री आदित्यनाथ योगी है जी, पता ये लगा जी कि मोदी दी ते योगी दी खड़क पई, कुंडिया दे सिंह फस गए, हुण नितरू वड़ेवे खाणी वाला हिसाब होया होया। तो कारण इहदा ये है कि RSS ने योगी नूं जिहड़ा मुख्यमंत्री बनवाया सीगा ते मोदी साहब हुण नहीं चाहुंदे कि अगले 2024 ही आउणियां वी वोटां मेरे ख्याल इत्थे यूपी दे विच वी, ते मोदी जी नहीं चाहुंदे कि योगी बने। सो हुण वाहवा पंगा कहिंदे पिया होया, इत्थों तक गल वध गई आ वी जिहड़े मोदी अपना यूपी दा गौरमेंट दा ट्विटर अकाउंट आ उहदे तों मोदी दी फोटो उठाती है, और दूजे पासे मध्य प्रदेश के शिवराज चौहान उत्थों दे मुख्यमंत्री है उन्होंने भी अपने ट्विटर अकाउंट तो मोदी की फोटो हटा दी है, और इस गल तो साफ क्लीयर हो गया भी दोनों जिहड़े बंदे ये RSS दे हैगे ने और इहदे नाल उह अपना प्रभाव जिहड़ा की आने वाले समय च पाउंदे आ इह आने वाला समय ही दसूगा, काफ़ी कुछ हो गया जिहड़ा। अगली गल करिए तो भारत दे विच इक वार फिर बेरोजगारों से कहते डांगा शुरू तो पैदा आईया, पहले चंडीगढ़ रैली करना आते होंगे सके चंडीगढ़ के हूँ मना हो गए, पहले बड़े जड़े मास्टर आने धरना दे रैली कर चंडीगढ़ आते होंगे सके, तो उन्होंने खैर दो काम उदो हो जाते रैलियां करने वाले, एक तो चंडीगढ़ रैली कर जाते धरना देते, दूजा शराब सस्ती थी उतों वो जाते जाते दो बोतल लै जाते हूँ भी जी बेरोजगारों से चंगी कहते भी उत्थे डांगा फेरिया पुलिस ने बहुत ज़्यादा कुड़ियों लै गए उतों पता ही नहीं कितने लगाए आ, तो वो बाद हजे पुछ रहे सारे बड़े दुखी सके साडे ये मेरे भारत महान का यह हाल है जिहड़ा उत्थे पंजाब सरकार का यह हाल है भी रुजगार तो नहीं देना, वो कहते रुजगार की तुम लोड़ ही नहीं पैनी, असी डांगा ही तुहाडे ते इन्नियां भरा देनियां, रुजगार तुम लभण की लोड़ ही नहीं पैनी। सो ये हालत जिहड़े भारत के हैगे ने बहुत ही मंदभागे ने, खास तौर पर पंजाब की असी रंगले पंजाब की गल करी दी है, और अजक साडे बाले दर्शक जिहड़े इधर हैगे ने, असा कई बार आपां विशा भी कीता है कि बाले दर्शक जिहड़े हैगे ने उह तां पंजाब जाण दे नां तों ही कंबण लग पैंदे आ वी पंजाब जदों जाने आ भाई कोई पता नहीं किहड़े रिश्तेदार ने किहड़े पुलिस वाले नूं दे के 10-20 हज़ार रुपया ते सानूं उत्थे बुलाण थाणे दे विच वी तुहाडा पासपोर्ट जमा कराओ उत्थे, तो उदू बाद फिर किवें पैसे दे के दोहे पासे छुट के आउंदा बंदा, तो इधर आके फिर तौबा करदा वी भाई मैं उधर नहीं जाणा। जिहड़े NRI थाने बने सीगे वह भी सुख नाल काफ़ी बने सी, हुण तां NRI थाने है नहीं, तो NRI थाने भी कहिंदे भी ज़्यादा तो इस काम ही आउंदे सी उह भी जिहड़े NRI थाने दे विच इंस्पैक्टर SHO हुंदे सीगे, तो वह उन्हां दा काम ही यह हुंदा सीगा लीडरां ने लाया होया जिहड़ी भी सरकार हैगी आ भी भाई NRI दीआं प्रॉपर्टी पता करो किहड़ी डिस्प्यूटड है। पटियाले कोठी है जी NRI दी 3 करोड़ दी हैगी जनाब, वह पता करो डिस्प्यूटड हैगी, तो NRI को SSP लैवल का बंदा फिर आउंदा आके कहिंदा भाई साहब की रखिया इन्हां कम्मां दे विच, तुहानूं उधर चंगे पले सैटों जान है जहान है, इधर एवें पंगिया च पैंदे फिरोंगे तुसीं, ऐ करो कोठीए वेचो मेरे को बंदा हैगा आपे खाली खुली कराउंदा रहूगा। तो लो जी, वो कोठी जिहड़ी 3 करोड़ दी 75 लख दी लै लैंदे आ लीडर, तो उदू बाद 75 लख की कोठी लैके तो 25 लख जिहड़ा हैगा उहनू किराएदार नूं कहना भी जां तां 25 लख लै ला, नहीं तो फिर तैनूं पता ही है असीं कढ़ तां देणा ही है, सरकार साडी है पुलिस साडी है, तो उधर भी SSP लैवल का बंदा ही जाता किराएदार कोल भी अगला भी सोचता 25 लख लैके पासे करो। ये हाल NRI खड़े भारतीय आपां पंजाब की गल करदे खास तौर पर की साडा उत्थे हाल हैगा,
ਕਰੋਨਾ ਦੀ ਗੱਲ ਕਰੀਏ, ਕਰੋਨਾ ਥੋੜ੍ਹਾ ਆ, ਕਾਫੀ ਸੁਖਾਵ ਮਾਹੌਲ ਆ, ਅੱਜ ਕੇਸ ਜਿਹੜੇ ਲੱਖ ਤੋਂ ਘੱਟ ਆਏ ਆ ਉਹ ਆਏ ਆ ਜਾਂ ਕਿੱਦਾਂ ਆ ਇਹਦਾ ਨਹੀਂ ਪਤਾ, ਪਰ ਹਜੇ ਹਾਲਾਤ ਜਿਹੜੇ ਅਸੀਂ ਅਗਰ ਸੁਣਦੇ ਹਾਂ ਲੋਕਾਂ ਕੋਲੋਂ ਤਾਂ ਉਹ ਹਜੇ ਉਹੀ ਲੱਗਦੇ ਜਿਹੜੇ ਪਹਿਲਾਂ ਸੀਗੇ। ਅਤੇ ਤੀਜੀ ਇੱਕ ਖਬਰ ਹੋਰ, ਆਪਾਂ ਤਾਂ ਸੋਚਦੇ ਸੀ ਭਾਰਤ ਦੇ ਵਿੱਚ ਹੀ ਇਹ ਚੀਜ਼ ਹੈਗੀ ਆ, ਵਿਰੋਧ ਕਰਨ ਦਾ ਤਰੀਕਾ ਇੱਥੇ ਫਰਾਂਸ ਦੇ ਵਿੱਚ ਤਾਂ ਬੰਦੇ ਨੇ ਹੱਦ ਹੀ ਕਰਤੀ, ਭਾਰਤ ਦੇ ਵਿੱਚ ਤਾਂ ਜੁੱਤੀ ਸਿੱਟਦੇ ਰਹੇ, ਲੀਡਰ ਭਾਸ਼ਣ ਦਿੰਦਾ ਜੁੱਤੀ ਮਾਰਨੀ ਦੂਰੋਂ ਅਤੇ ਉਹਦੇ ਤੱਕ ਪਹੁੰਚ ਜਾਂਦੀ ਸੀ ਮਾਈਕ ਤੱਕ, ਅਤੇ ਉਦੋਂ ਬਾਅਦ ਜਦੋਂ ਜੁੱਤੀਆਂ ਇੱਦਾਂ ਵੱਜਣ ਲੱਗੀਆਂ ਲੀਡਰਾਂ ਦੇ, ਫਿਰ ਲੀਡਰਾਂ ਨੇ ਜਿਹੜਾ ਮੂਹਰੇ ਬੈਰੀਕੇਡ ਜਿਹੜੇ ਨਹੀਂ ਲਾਏ ਹੁੰਦੇ ਮੂਹਰੇ, ਜੰਗਲਾ ਲਾਇਆ ਹੁੰਦਾ, ਉਹ ਜੰਗਲਾ ਹੋਰ ਦੂਰ ਕਰਤਾ, 25 ਫੁੱਟ ਹੋਰ ਦੂਰ ਕਰ ਦਿਉ ਜੇ ਕੋਈ ਜੁੱਤੀ ਮਾਰੇ ਵੀ ਨਾ ਮਾਈਕ ਤੱਕ ਨਾ ਪਹੁੰਚੇ। ਅਤੇ ਫਰਾਂਸ ਦਾ ਜਿਹੜਾ ਰਾਸ਼ਟਰਪਤੀ ਹੈਗਾ ਜੀ, ਉਹਦੇ ਵੀ ਅੱਜ ਥੱਪੜ ਮਾਰਿਆ ਕਿਸੇ ਨੇ, ਇਮਾਨੂਅਲ ਮੈਕਰੋਨ ਰਾਸ਼ਟਰਪਤੀ ਹੈ ਅਤੇ ਉਹ ਪਬਲਿਕ ਦੇ ਵਿੱਚ ਆਇਆ ਸੀਗਾ, ਅਤੇ ਬੰਦੇ ਨੇ ਕਮਾਲ ਇਹ ਕੀਤੀ, ਹੱਥ ਫੜਿਆ ਪਹਿਲਾਂ ਉਹਦਾ, ਉਹ ਹੱਥ ਮਿਲਾਉਣ ਲਈ ਉਹਨੇ ਹੱਥ ਜੋੜੇ, ਹੱਥ ਜੋੜ ਕੇ ਮਤਲਬ ਐਂ ਕਰ ਰਿਹਾ ਸੀ, ਉਹਨੇ ਹੱਥ ਫੜਿਆ ਅਤੇ ਫਿਰ ਵੱਟ ਕੇ ਉਹਦੇ ਥੱਪੜ ਮਾਰਿਆ, ਅਤੇ ਨਾਲ ਦੀ ਨਾਲ ਉਹਨੂੰ ਫੜ ਲਿਆ। ਉਹਦਾ ਕੀ ਹਾਲ ਹੋਣਾ ਕੀ ਨਹੀਂ ਹੋਣਾ ਆਪਾਂ ਨੂੰ ਪਤਾ ਹੀ ਆ, ਜਿਹੜਾ ਇੰਡੀਆ 'ਚ ਹੁੰਦਾ ਉਹੀ ਇੱਥੇ ਹਾਲ ਹੋਣਾ, ਇੱਥੇ ਕਿਹੜਾ ਹਾਰ ਪਾਉਣ ਲਈ ਆ ਗਿਆ ਉਹਨਾਂ ਨੂੰ। ਅਤੇ ਚਲੋ ਖੈਰ, ਇਹ ਵੀ ਇੱਕ ਲੋਕ ਦੁਖੀ ਇਸ ਹੱਦ ਤੱਕ ਹੈਗੇ ਨੇ ਜਾਂ ਕੀ ਪ੍ਰੋਬਲਮ ਆ ਜਾਂ ਸਾਈਕੀ ਹੈਗੇ ਨੇ ਇਹਦਾ ਕੋਈ ਨਹੀਂ ਪਤਾ, ਦਿਮਾਗੀ ਤੌਰ 'ਤੇ ਪਰੇਸ਼ਾਨ ਨੇ ਕਿਉਂ ਇਹੋ ਜਿਹਾ ਕਰਦੇ ਨੇ। ਖੈਰ, ਰਾਸ਼ਟਰਪਤੀ ਸਾਹਿਬ ਦੇ ਥੱਪੜ ਇੱਕ ਵਾਰੀ ਉਹਨਾਂ ਨੇ ਮਾਰਤਾ, ਟਕਾ ਕੇ ਜਿਹਨੂੰ ਕਹਿੰਦੇ ਹੁੰਦੇ ਪੰਜਾਬੀ 'ਚ। ਚਲੋ ਜੀ, ਆਪਾਂ ਥੋੜ੍ਹੀਆਂ ਜੀਆਂ ਖਬਰਾਂ ਸਾਂਝੀਆਂ ਕਰ ਲੈਂਦੇ ਹਾਂ ਤੁਹਾਡੇ ਨਾਲ, ਉਸ ਤੋਂ ਬਾਅਦ ਫਿਰ ਡਾਕਟਰ ਨਵਦੀਪ ਸ਼ਰਮਾ ਨੂੰ ਲੈਣਾ ਫੋਨ 'ਤੇ, ਪ੍ਰਸਕਾਈਪ ਦੇ ਉੱਪਰ 'ਤੇ ਤੁਹਾਡੀਆਂ ਕਾਲਾਂ ਦੇ ਜਵਾਬ ਦੇਣੇ, ਨਾਲ ਕੋਈ ਨਾ ਕੋਈ ਸਿਹਤ ਬਾਰੇ ਜਾਣਕਾਰੀ ਲਵਾਂਗੇ। ਇੱਕ ਰੋਮਨ ਮਹਿਲਾ ਹੈ ਜੀ, ਕੋਈ ਲੇਡੀ ਕੈਥੋਲਿਕ ਇੱਕ ਲੇਡੀ ਹੈਗੀ ਆ, ਉਹਨੇ ਇਸ਼ਤਿਹਾਰ ਦਿੱਤਾ ਅਖਬਾਰ ਦੇ ਵਿੱਚ। ਵੈਸੇ ਆਪਾਂ ਇਸ਼ਤਿਹਾਰ ਦੇਖਦੇ ਹਾਂ, ਮੈਰਿਜ ਦੇ ਇਸ਼ਤਿਹਾਰ ਵੀ ਦੇਖੇ ਦੇ ਆ, ਇਹ ਵੀ ਵਿਆਹ ਦਾ ਇਸ਼ਤਿਹਾਰ ਉਹਨੇ ਆਪਣੇ ਦਿੱਤਾ ਕਿ ਮੇਰੇ ਦੋਨੋਂ ਟੀਕੇ ਲੱਗ ਗਏ ਆ, ਵੈਕਸੀਨ ਜਿਹੜੀ ਆ ਉਹ ਹੀ ਸੰਪਰਕ ਕਰੇ ਜਿਹਦੇ ਦੋਨੋਂ ਟੀਕੇ ਲੱਗ ਚੁੱਕੇ ਆ। ਬੜੀ ਵਧੀਆ ਗੱਲ ਆ ਜੀ, ਬੜੀ ਵਧੀਆ ਗੱਲ, ਉਹਨੂੰ ਪਤਾ ਮੇਰੇ ਟੀਕੇ ਲੱਗੇ, ਅਗਲੇ ਦੇ ਨਹੀਂ ਲੱਗੇ, ਫਿਰ ਉਦੋਂ ਬਾਅਦ ਕਰੋਨਾ ਹੋ ਗਿਆ, 4 ਦਿਨ ਕੱਟੇ ਨਾ ਕੱਟੇ ਕੀ ਕਰਾਉਣਾ ਫਿਰ ਉੱਤੋਂ। ਅਤੇ ਖੈਰ, ਇਸ਼ਤਿਹਾਰ ਇੱਥੇ ਦੇ ਬੜੇ ਵੱਖਰੇ ਵੱਖਰੇ ਹੁੰਦੇ, ਮੈਂ ਸਾਡੇ ਪੰਜਾਬੀਆਂ ਦੇ ਵੀ ਇਸ਼ਤਿਹਾਰ ਅਖਬਾਰ ਦੇ ਵਿੱਚ ਪੜ੍ਹਦੇ ਰਹੀਦਾ, ਬੜੇ ਵੱਖਰੇ ਜਾਂਦੇ, ਅਜੀਬ ਜਿਹੇ ਹੁੰਦੇ। ਇੱਕ ਸੀਗਾ ਵੀ ਉਹ ਇਸ ਤਰ੍ਹਾਂ ਦੇ ਇਸ਼ਤਿਹਾਰ ਹੁੰਦੇ ਵੀ NRI ਮੁੰਡੇ ਵਾਸਤੇ ਕੁੜੀ ਦੀ ਲੋੜ ਹੈ, ਉਹੀ ਸੰਪਰਕ ਕਰਨ ਜਿਹੜੇ ਮੁੰਡੇ ਦੀ ਭੈਣ ਨੂੰ ਇੰਡੀਆ ਤੋਂ ਇੱਧਰ ਲਿਆ ਸਕਦੇ ਹੋਣ। ਜਾਂ ਫਿਰ ਇਹ ਕਹਿੰਦੇ ਵੀ ਉਹ NRI ਮੁੰਡੇ ਲਈ ਜਾਂ NRI ਕੁੜੀ ਲਈ ਮੁੰਡੇ ਦੀ ਲੋੜ ਹੈ, ਉਹੀ ਸੰਪਰਕ ਕਰਨ ਜਿਹੜੇ ਇੰਡੀਆ ਦੇ ਵਿੱਚ ਕੁੜੀ ਵਾਲਿਆਂ ਦੀ ਦੱਬੀ ਹੋਈ ਜਿਹੜੀ 100 ਕਿੱਲੇ ਜ਼ਮੀਨ ਆ ਪੁਲਿਸ ਵਾਲਿਆਂ ਦੱਬੀ ਹੋਈ ਆ, ਉਹ ਛਡਾ ਸਕਦੇ ਹੋਣ। ਆਪਣੇ ਇਸ ਤਰ੍ਹਾਂ ਦੇ ਇਸ਼ਤਿਹਾਰ ਆਮ ਦੇਖਣ ਨੂੰ ਮਿਲਦੇ ਅਖਬਾਰਾਂ ਦੇ ਵਿੱਚ। ਖੈਰ, ਚੰਗੀ ਗੱਲ ਹੈ ਜੀ, ਉਹਨੇ ਇਹ ਇਸ਼ਤਿਹਾਰ ਦਿੱਤਾ, ਉੱਤੇ ਮਤਲਬ ਕਮੈਂਟ ਜਿਹੜਾ ਹੈਗਾ ਕੀਤਾ, ਇਹ ਸ਼ਸ਼ੀ ਥਰੂਰ ਨੇ ਕਮੈਂਟ ਕੀਤਾ ਜਿਹੜਾ ਕਾਫੀ ਚਰਚਾ ਦੇ ਵਿੱਚ ਰਹਿੰਦਾ, ਪਿੱਛੇ ਜੇ ਉਹਦੀ ਵਾਈਫ ਜਿਹੜੀ ਸੀ, ਯੰਗ ਜੀ ਵਾਈਫ ਸੀ ਜਿਹਨੇ ਉਹ ਹੋਟਲ ਦੇ ਵਿੱਚ ਖੁਦਕੁਸ਼ੀ ਕੀਤੀ ਸੀ, ਉਹਨੇ ਕਮੈਂਟ ਕੀਤਾ ਕਰਾ ਜਾ ਵਾਹ ਰੋਮਾਂਟਿਕ ਜਿਹਾ ਉੱਤੇ, ਬੜਾ ਵਧੀਆ। ਚਲੋ ਖੈਰ, ਹੁਣ ਅਗਲਾ ਇੱਕ ਮੇਰੇ ਖਿਆਲ ਸੁੱਖਾ ਜੀ ਫੋਟੋ ਵੀ ਨਾਲ ਦਿਖਾ ਦਿਓ, ਉਹ 'ਤੇ ਅਸੀਂ ਅੰਬਾਂ ਦੀ ਗੱਲ ਕਰੀ ਦੀ। ਅੰਬ ਕਹਿੰਦੇ ਵੀ ਰਾਜਾ, ਫਲਾਂ ਦਾ ਰਾਜਾ, ਠੀਕ ਹੈ ਜੀ, ਭਾਰਤ ਦੇ ਵਿੱਚ ਤਾਂ ਇਹਨੂੰ ਜਿਹੜਾ ਨੈਸ਼ਨਲ ਫਰੂਟ ਵੀ ਡਿਕਲੇਅਰ ਕੀਤਾ ਹੋਇਆ, ਫਲਾਂ ਦਾ ਰਾਜਾ। ਅਤੇ ਅੰਬ ਅਸੀਂ ਆਮ ਤੌਰ 'ਤੇ ਬਹੁਤ ਮਹਿੰਗੇ ਪਤਾ ਦੇਖਿਆ ਇੰਡੀਆ ਦੇ ਵਿੱਚ, ਰੇਂਜ ਤੋਂ ਬਾਹਰ ਹੁੰਦੇ ਸੀ, ਪਹੁੰਚ ਤੋਂ ਬਾਹਰ ਹੁੰਦੇ ਸੀ। ਕੋਈ ਅੰਬ ਪ੍ਰਾਹੁਣਾ ਕੋਈ ਆਉਂਦਾ ਸੀ ਤਾਂ ਉਹ ਲਿਆਉਂਦਾ ਸੀਗਾ, ਉਹ ਵੀ ਫਾੜੀ ਫਾੜੀ ਮਸੀ ਆਉਂਦੀ ਹੁੰਦੀ ਸੀ, ਅਤੇ ਕਿਸੇ ਦੇ ਹਿੱਸੇ ਵਿਚਾਰੇ ਦੇ ਮੇਰੇ ਵਰਗੇ ਦੇ ਗਿੱਟ ਕੇ ਆਉਂਦੀ ਸੀ। ਅਤੇ ਖੈਰ, ਅੰਬਾਂ ਦੀ ਗੱਲ ਕਰੀਏ ਤਾਂ ਅੰਬ ਅਸੀਂ ਮਹਿੰਗੇ ਤੋਂ ਮਹਿੰਗੇ ਵੀ ਦੇਖੇ ਹੋਣੇ ਆ, ਪਰ ਇੱਕ ਅੰਬ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗਿਆ ਉਹ ਮੱਧ ਪ੍ਰਦੇਸ਼ ਦੇ ਵਿੱਚ ਅਲੀ ਰਾਜਪੁਰ ਜ਼ਿਲ੍ਹੇ ਦੇ ਵਿੱਚ ਹੋਇਆ। ਉਹ ਅੰਬ ਹੈਗਾ ਜੀ, ਕਿੰਨੇ ਦਾ ਹੈਗਾ, 1000 ਰੁਪਏ ਦਾ ਇੱਕ ਅੰਬ ਜੋ ਤੁਸੀਂ ਦੇਖੋਗੇ ਉਹ 1000 ਰੁਪਏ ਦਾ ਹੈਗਾ ਉੱਥੇ। ਅਤੇ ਉਹ ਕਾਰਨ ਉਹਦਾ ਇਹ ਹੈ, 1000 ਦਾ ਅੰਬ ਇਸ ਕਰਕੇ ਹੈ ਕਿ ਉਹਦੀ 3 ਕਿਲੋ ਦਾ ਵਜ਼ਨ ਹੈ, 3 ਕਿਲੋ ਵਜ਼ਨ ਦਾ ਅੰਬ ਜਿਹੜਾ ਕਿਸੇ ਕਿਸਾਨ ਨੇ ਬੀਜਿਆ, ਅਤੇ 1000 ਰੁਪਈਆ ਜਾਣੀ ਕਿ 3 ਕਿਲੋ, ਅਤੇ ਫਿਰ ਤਾਂ ਠੀਕ ਹੀ ਆ ਰੇਟ, ਤਾਂ ਮੇਰੇ ਖਿਆਲ 300 ਰੁਪਏ ਨੂੰ ਕਿਲੋ ਹੀ ਹੋਇਆ, ਫਿਰ ਤਾਂ ਠੀਕ ਹੀ, ਇੰਨਾ ਕੁ ਤਾਂ ਅੱਜ ਕੱਲ੍ਹ ਰੇਟ ਚੱਲਦਾ। ਖੈਰ, ਵੈਸੇ ਲੰਗੜਾ ਅੰਬ ਜਿਹੜਾ ਉਹ ਵੀ ਕਹਿੰਦੇ ਵੀ ਭਾਰਤ ਦੇ ਵਿੱਚੋਂ ਹੀ ਆਇਆ ਲੰਗੜਾ ਅੰਬ, ਉਹ ਵੀ ਇਹ ਮਥੁਰਾ ਦਾ ਕੋਈ ਸੀਗਾ, ਕਰੀਮ ਲੰਗੜਾ, ਲੰਗੜਾ ਸੀ ਕਰੀਮ, ਲੱਤੋਂ ਲੰਗੜਾ ਸੀਗਾ ਅਤੇ ਨਾਮ ਉਹਦਾ ਕਰੀਮ ਸੀਗਾ, ਅਤੇ ਉਹਨੇ ਕਿਤੇ ਇਹਦੀ ਕਾਢ ਜਿਹੜੀ ਕੱਢੀ ਸੀ ਪੇਨ ਪੂਨ ਜਿਵੇਂ ਅਸੀਂ ਚਾੜਦੇ ਹਾਂ, ਅਤੇ ਉਹ ਡਬਲ ਕਰਕੇ ਅਤੇ ਲੰਗੜਾ ਅੰਬ, ਉਹਦਾ ਨਾਂ ਹੀ ਲੰਗੜਾ ਅੰਬ ਪੈ ਗਿਆ ਸੀ। ਉਦੋਂ ਬਾਅਦ ਅੰਬ ਉਹਨਾਂ ਗੱਲਾਂ ਕਰਦਾ ਸੀ, ਭਾਈ ਆਪ ਤਾਂ ਤੂੰ ਓਪਰੇਸ਼ਨ ਕਰ, ਲੱਤ ਠੀਕ ਕਰਾ ਲਈ ਹੋਣੀ, ਤਾਂ ਮੈਨੂੰ ਸਾਰੀ ਜ਼ਿੰਦਗੀ ਪੂਰੀ ਦੁਨੀਆ ਦੇ ਵਿੱਚ ਲੰਗੜਾ ਹੀ ਰੱਖਿਆ। ਚਲੋ, ਅਗਲੀ ਜਿਹੜੀ ਹੈਗੀ ਹੈ ਜੀ, ਉਹ ਖਬਰ ਹੈਗੀ ਹੈ ਪਾਂਡੂਚਰੀ ਦੀ, ਉਹ ਵੀ ਕਲਯੁਰ ਪਿੰਡ ਹੈ ਜੀ, ਕਲਯੁਰ ਪਾਂਡੂਚਰੀ ਦੇ ਵਿੱਚ।
वो भी खास खबर ये है, वैसे तो कोई भारत के हिसाब ना जां बाहले घरां दे हिसाब ना देखिए तो कोई बाली हैरानी वाली खबर नहीं हैगी, पर उदां जे देखिए तो काफ़ी हैरानी वाली खबर है। कहिंदे जी इस पिंड दे विच 500 साल हो गए लगातार घरां दे विच रसोई विच जिहड़ा घर दा मर्द है उहो ही खाणा खूणा बणाउंदा है, घरवाली नहीं बणाउंदी। वैसे असीं देखिए जे होटलां दी गल करिए, कैटरिंग दी गल करिए, रेस्टोरेंट दी गल करिए, तां उत्थे मेरा ख्याल है बहुत घट औरत जिहड़ी है कुक होऊगी जां शैफ होऊगी, मोस्टली बंदे ही हुंदे आ, ते इह उत्थे पर परंपरा है। ते ट्रेनिंग किहदे लैणी पैंदी है, असीं इक घर आ उस पिंड दे, ट्रेनिंग लैणी पैंदी बकायदा बंदे नूं ਇਹ ਕਰਨ ਵਾਸਤੇ। ਤਾਂ ਉਹ ਵੈਸੇ ਇਹੀ ਜਿੱਦਾਂ ਹੁਣ ਆਪਾਂ ਪੁੱਛਦੇ ਵੀ ਆਇਆ ਕੰਮ ਤੋਂ ਬੰਦਾ ਕੀ ਚਾੜਿਆ, ਜੋ ਉਹਨੇ ਕਹਿਣਾ ਵੀ ਅੱਜ ਤਾਂ ਮੈਂ ਮੂੰਗੀ ਦੀ ਦਾਲ ਚਾੜੀ, ਤੋਂ ਕਹਿੰਦਾ ਹੋਰ ਕੁਛ ਬਣਾ ਲਿਆ ਕਰੋ। ਇੱਦਾਂ ਹੀ ਫਿਰ ਉੱਥੇ ਹੋਣਾ ਮੇਰੇ ਖਿਆਲ ਘਰ ਦਾ ਹਾਲ, ਜਿਹੜਾ ਘਰ ਦਾ ਪੁਰਸ਼ ਹੈਗਾ ਉਹ ਤਾਂ ਫਿਰ ਹੁਣ ਰਸੋਈ ਦੇ ਵਿੱਚ ਬਕਾਇਦਾ ਰੋਟੀ ਬਣਾਉਂਦੇ। ਵੈਸੇ ਤਾਂ ਮੈਨੂੰ ਲੱਗਦਾ ਕੋਈ ਐਡੀ ਪਰੰਪਰਾ ਵਾਲੀ ਕੋਈ ਗੱਲ ਨਹੀਂ, ਭਾਰਤ ਦੇ ਵਿੱਚ ਸਾਡੇ ਬਹੁਤ ਸਾਰੇ ਪਤੀ ਇਹੋ ਜਿਹੇ ਹੈਗੇ ਨੇ, ਬਾਹਰਲੇ ਮੁਲਕਾਂ ਦੇ ਵਿੱਚ ਹੈਗੇ ਨੇ। ਬਾਹਰਲੇ ਮੁਲਕਾਂ ਦੇ ਚਲੋ ਸਿਸਟਮ ਹੋਰ ਹੈ ਕਿ ਨੌਕਰੀ ਕਰਦੇ ਦੋਨੋਂ ਮੀਆਂ ਬੀਵੀ, ਤਾਂ ਚਲੋ ਰਲ ਮਿਲ ਕੇ ਕੰਮ ਕਰ ਲੈਂਦੇ, ਪਰ ਭਾਰਤ ਵਿੱਚ ਐਸੇ ਵੀ ਹੈਗੇ ਨੇ ਜਿਹੜੇ ਵਿਚਾਰੇ ਸੱਚੀ ਮੁੱਚੀ ਘਰਾਂ ਦਾ ਖਾਣਾ ਬਣਾਉਂਦੇ ਨੇ। ਸੋ ਇਹੋ ਜਿਹੀਆਂ ਖਬਰਾਂ ਬੜੀਆਂ ਇੰਟਰਸਟਿੰਗ ਕੀ ਸਾਡੇ ਕੋਲ ਆਉਂਦੀਆਂ, ਉਹ ਤੁਹਾਨੂੰ ਦਿਖਾ ਦੇਣੀਆਂ। ਇੱਕ ਬੜੀ ਖਬਰ ਜਿਹੜੀ ਹੈਗੀ ਆ, ਆਪਾਂ ਅਕਸਰ ਜਾਣਕਾਰੀ ਵੀ ਸਾਂਝੀ ਕਰੀ ਤੁਹਾਡੇ ਨਾਲ, ਜਾਣਕਾਰੀ ਸਾਂਝੀ ਕਰੀ ਦੀ ਹੈ, ਅਤੇ ਇੱਕ ਜਾਣਕਾਰੀ ਇਹ ਹੈ ਵੀ ਜ਼ਹਿਰ ਪੋਇਜ਼ਨ ਜਿਹਨੂੰ ਅਸੀਂ ਕਹਿੰਦੇ ਹਾਂ, ਦੇਖੀ ਸੁਣੀ ਹੋਊ ਨਾ, ਕਹਿੰਦੇ ਆ ਵੀ ਜ਼ਹਿਰ ਦਾ ਸਵਾਦ ਕੋਈ ਦੱਸ ਨਹੀਂ ਸਕਿਆ, ਅਤੇ ਪਰ ਜ਼ਹਿਰ ਦੀ ਕਿਸੇ ਨੇ ਪੁੱਛਿਆ ਵੀ ਐਕਸਪਾਇਰੀ ਡੇਟ ਵੀ ਹੁੰਦੀ ਉਹਦੀ, ਜਿਵੇਂ ਆਮ ਚੀਜ਼ ਜਦੋਂ ਐਕਸਪਾਇਰ ਹੋ ਜਾਂਦੀ ਹੈ, ਕੋਈ ਦਵਾਈ ਲੈ ਲੈਂਦੇ ਅਸੀਂ, ਈਵਨ ਅਸੀਂ ਟੋਫੀਆਂ ਲੈਂਦੇ, ਚੋਕਲੇਟ ਲੈਂਦੇ, ਕੋਈ ਕੋਲਡ ਡਰਿੰਕ ਲੈਂਦੇ, ਹਰ ਚੀਜ਼ ਦੇ ਉੱਪਰ ਐਕਸਪਾਇਰੀ ਡੇਟ ਹੁੰਦੀ ਤਕਰੀਬਨ ਇੱਧਰਲੇ ਮੁਲਕਾਂ ਦੇ ਵਿੱਚ ਤਾਂ ਲੋਕ ਦੇਖ ਕੇ ਲੈਂਦੇ ਆ, ਹਰ ਚੀਜ਼ ਦੀ ਐਕਸਪਾਇਰੀ ਡੇਟ ਹੁੰਦੀ ਆ। ਸੋ ਇਹਦਾ ਮਤਲਬ ਜ਼ਹਿਰ ਦੀ ਵੀ ਹੁੰਦੀ ਹੋਏਗੀ ਪੱਕਾ, ਪਰ ਜ਼ਹਿਰ ਦੀ ਐਕਸਪਾਇਰੀ ਡੇਟ ਕੀ ਹੋਊਗੀ? ਆਮ ਤੌਰ 'ਤੇ ਜਿਹੜਾ ਕੋਈ ਅਸੀਂ ਦਵਾਈ ਦੀ ਗੱਲ ਕਰ ਲਈਏ, ਉਹਦੀ ਐਕਸਪਾਇਰ ਹੋ ਗਈ ਜਦੋਂ, ਅਤੇ ਉਹਨੂੰ ਜਦੋਂ ਖਾਂਦੇ ਤਾਂ ਮਤਲਬ ਮਾੜਾ ਅਸਰ ਕਰਦੀ ਹੈ, ਅਤੇ ਜ਼ਹਿਰ ਤਾਂ ਹੈ ਹੀ ਮਾੜਾ ਅਸਰ ਕਰਨ ਵਾਸਤੇ, ਉਹ ਉਦੋਂ ਮਾੜਾ ਅਸਰ ਕੀ ਕਰੂ? ਪਰ ਉਹਦੀ ਐਕਸਪਾਇਰੀ ਡੇਟ ਵੀ ਹੁੰਦੀ ਬਕਾਇਦਾ, ਇੱਕ ਡੇਟ ਤੋਂ ਬਾਅਦ, ਇੱਕ ਸਮੇਂ ਤੋਂ ਬਾਅਦ ਉਹ ਖਤਮ ਹੋ ਜਾਂਦੀ ਹੈ, ਅਤੇ ਉਹਦਾ ਵੀ ਇਹ ਕਿਹਾ ਜਾਂਦਾ ਕਿ ਜ਼ਹਿਰ ਜਿਹੜੀ ਹੈ ਉਹ ਐਕਸਪਾਇਰ ਹੋਣ ਤੋਂ ਬਾਅਦ ਹੋਰ ਜ਼ਹਿਰੀ ਹੋ ਜਾਂਦੀ ਹੈ। ਫਿਰ ਤਾਂ ਬੰਦਾ ਕਹਿੰਦਾ ਵੀ ਚੱਲ ਐਕਸਪਾਇਰ ਹੀ ਲਓ ਯਾਰ, ਜਿਹੜੀ ਕੰਮ ਤਾਂ ਕਰੂ ਚੱਜਦਾ, ਨਹੀਂ ਤਾਂ ਭਾਰਤ ਦੇ ਵਿੱਚ ਤਾਂ ਬੰਦਾ ਲਿਆਉਂਦਾ ਜ਼ਹਿਰ ਲਿਆਉਂਦਾ ਖਾਣ ਨੂੰ ਮਰਨ ਵਾਸਤੇ, ਅਤੇ ਉਹ ਕਹਿੰਦੀ ਨਹੀਂ ਕੁਛ, ਸਗੋਂ ਹੋਰ ਵੀ ਐਕਟਿਵ ਕਰਨ ਦੀ ਬੰਦੇ ਨੂੰ ਨਕਲੀ ਚੀਜ਼ਾਂ ਹੁੰਦੀਆਂ, ਅਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਐਕਸਪਾਇਰੀ ਡੇਟ ਬਕਾਇਦਾ ਹੁੰਦੀ ਇਹਦੀ ਵੀ, ਪਰ ਇਹ ਉਦੋਂ ਬਾਅਦ ਉਸ ਤੋਂ ਵੀ ਜ਼ਿਆਦਾ ਜ਼ਹਿਰੀ ਹੋ ਜਾਂਦੀ ਹੈ। ਜ਼ਹਿਰ ਇਹ ਵੀ ਜਿਵੇਂ ਬਾਕੀ ਦਵਾਈਆਂ ਬਣਦੀਆਂ, ਇੱਦਾਂ ਕੈਮੀਕਲ ਪਾ ਕੇ ਜਿਹੜੀ ਹੈ ਜ਼ਹਿਰ ਬਣਦੀ ਆ। ਇੱਕ ਕਾਲ ਆਈ ਹੋਈ ਆ, ਇਹਨੂੰ ਕਾਲ ਲੈ ਲਈਏ ਫਿਰ ਬ੍ਰੇਕ 'ਤੇ ਜਾਣ ਤੋਂ ਪਹਿਲਾਂ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ ਜੀ, ਆਪਣਾ ਰਾਜਕੁਮਾਰ ਮੇਰੇ ਵੀਰ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਮੈਨੂੰ ਪਤਾ ਨਹੀਂ ਕੀ ਗੱਲ ਆ, ਹਾਂਜੀ ਮੈਨੂੰ ਰਿਟਾਇਰ ਜੀ, ਮੈਨੂੰ ਤੁਹਾਡੇ ਯਕੀਨ ਇੰਨਾ ਕਰਨਾ, ਰੱਬ ਜੀ ਨਾਲ ਯਕੀਨ ਆ। ਵਾਹ ਜੀ ਵਾਹ, ਅਤੇ ਅੱਛਾ ਮੈਂ ਕਹਿ ਨਹੀਂ ਸਕਦਾ ਕਿੰਨਾ ਕਰਦੇ ਯਕੀਨ ਆ, ਇੰਨਾ ਹੀ ਮੈਨੂੰ ਹੁੰਦਾ ਸੀ ਚਿਆਰ ਸਾਹਿਬ 'ਤੇ, ਚਿਆਰ ਸਾਹਿਬ 'ਤੇ ਮੈਨੂੰ ਇੰਨਾ ਯਕੀਨ ਹੁੰਦਾ ਸੀ ਜੀ, ਜਿਹੜੀ ਗੱਲ ਉਹਨਾਂ ਨੇ ਕਹਿ ਲਈ ਉਹ ਮੈਨੂੰ 100% ਹੁੰਦਾ ਸੀ ਜੀ, ਅਤੇ ਮੈਨੂੰ ਤੁਹਾਡੇ 'ਤੇ ਵੀ ਯਕੀਨ ਹੁੰਦਾ, ਅਤੇ ਮੈਨੂੰ ਇਸੇ ਤਰ੍ਹਾਂ ਹੀ ਡਾਕਟਰ ਆਪਣੇ ਅੰਮ੍ਰਿਤਸਰ ਵਾਲੇ 'ਤੇ ਮੈਨੂੰ ਉੱਥੇ ਵੀ ਯਕੀਨ ਆ ਜੀ। ਮੈਂ ਬਹੁਤ ਦਵਾਈ ਖਾਧੀ ਆ ਆਪਣੇ ਕੰਮ ਚੱਲਦਾ, ਮੈਨੂੰ ਦਵਾਈ ਦੀ ਬਹੁਤ ਲੋੜ ਆ, ਮੇਰੀ ਮਿੰਟ ਦੀ ਗੱਲ ਹੈ, ਮਿੰਟ ਵਾਲੀ ਗੱਲ ਹੈ। ਸੁਨੇਹਾ ਮੈਂ ਪਹੁੰਚਾ ਦੂੰਗਾ ਰਾਜਕੁਮਾਰ ਜੀ, ਸੁਨੇਹਾ ਮੈਂ ਪਹੁੰਚਾ ਦੂੰਗਾ ਜ਼ਰੂਰ ਡਾਕਟਰ ਸਾਹਿਬ ਕੋਲੇ, ਅਤੇ ਬਾਕੀ ਤੁਸੀਂ ਕਾਲ ਕਰਨੀ ਹੋਈ ਕਾਲ ਵੀ ਕਰ ਲਿਓ, ਅਤੇ ਇਹਦੇ 'ਚ ਅਸੀਂ ਇੱਕ ਸਾਡੇ ਦਰਸ਼ਕਾਂ ਨੂੰ ਚਲੋ ਡਾਕਟਰ ਸਾਹਿਬ ਲੈਣ ਤੋਂ ਪਹਿਲਾਂ ਅਸੀਂ ਕੋਈ ਵੀ ਗੱਲ ਜਦੋਂ ਕਰਦੇ ਹਾਂ ਤਾਂ ਆਮ ਤੌਰ 'ਤੇ ਇੱਕ ਸਾਡਾ ਕੰਮ ਆ ਹਰ ਤਰ੍ਹਾਂ ਦੀ ਚੀਜ਼ ਪੇਸ਼ ਕਰਨਾ, ਸਾਨੂੰ ਸਾਡੀ ਡਿਊਟੀ ਹੈ, ਅਤੇ ਬਾਕੀ ਤਾਂ ਦੇਖਣਾ ਪੱਖਣਾ ਅਸੀਂ ਆਪ ਹੁੰਦਾ ਜੀ। ਆਪਾਂ ਜਦੋਂ ਆਪਾਂ ਇਉਂ ਕਹਿ ਲਓ, ਚਲੋ ਵੈਸੇ ਗੱਲ ਬੜੀ ਉੱਦਾਂ ਰੇਹੜੀ ਤੋਂ ਜਦੋਂ ਖਰਬੂਜੇ ਲੈਂਦੇ ਆਪਾਂ 2 ਕਿਲੋ 40,000 ਰੁਪਏ, ਤਾਂ ਉਹ ਵੀ ਸਾਰੀ ਰੇਹੜੀ ਸੁੰਘ ਮਾਰਦੇ ਹਾਂ। ਸੋ ਅਸੀਂ ਜੋ ਕੋਈ ਚੀਜ਼ ਜਦੋਂ ਖਰੀਦਦੇ ਹਾਂ ਖਾਸ ਤੌਰ 'ਤੇ, ਤਾਂ ਉਦੋਂ ਸਾਨੂੰ ਵੀ ਜ਼ਰੂਰ ਥੋੜ੍ਹਾ ਧਿਆਨ ਰੱਖ ਕੇ ਹੀ ਖਰੀਦਣੀ ਚਾਹੀਦੀ ਹੈ, ਦੇਖ ਪਰਖ ਕੇ ਹੀ ਖਰੀਦਣੀ ਚਾਹੀਦੀ ਚੀਜ਼। ਸੋ ਖਬਰਾਂ ਜਿਹੜੀਆਂ ਹੋਰ ਤਾਂ ਸੀਗੀਆਂ, ਇੱਕ ਦੋ ਮੇਰੇ ਖਿਆਲ ਮੈਂ ਫੋਟੋਆਂ ਪਾਉਣੀਆਂ ਅੱਜ ਭੁੱਲ ਗਿਆ, ਇਸ ਕਰਕੇ ਖਬਰਾਂ ਸੀਗੀਆਂ, ਖਬਰਾਂ ਫਿਰ ਤੁਹਾਡੇ ਨਾਲ ਇਹ ਸਾਂਝੀਆਂ ਕਰਾਂਗੇ। ਮੁੱਕਦੀ ਗੱਲ ਇਹ ਹੈ ਜੀ, ਅੱਜ ਹੈਲਥ ਦੀ ਗੱਲ ਕਰਾਂਗੇ, ਔਰ ਡਾਕਟਰ ਨਵਦੀਪ ਸ਼ਰਮਾ ਸਾਡੇ ਨਾਲ ਬ੍ਰੇਕ ਤੋਂ ਬਾਅਦ ਉਹ ਜੁੜਨਗੇ ਸਕਾਈਪ ਦੇ ਉੱਪਰ, ਅਤੇ ਸਕਾਈਪ 'ਤੇ ਉਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਵੀ ਤੁਹਾਡਾ ਕੋਈ ਸਵਾਲ ਹੋਵੇ ਕਰ ਸਕਦੇ ਹੋ। ਕੋਈ ਵੀ ਜ਼ਰੂਰੀ ਨਹੀਂ ਕਿ ਅਸੀਂ ਉਹਨਾਂ ਕੋਲੋਂ ਜਿੱਦਾਂ ਕੋਈ ਦਵਾਈ ਲੈਣੀ ਜਾਂ ਕੁਛ ਕਰਨਾ ਹੁੰਦਾ,
ਅਸੀਂ ਇਹ ਹੈਗਾ ਵੀ ਅਸੀਂ ਤੁਸੀਂ ਪੁੱਛ ਦੱਸ ਸਕਦੇ ਹੋ। ਨਾਲੇ ਉਹ ਦਵਾਈ ਬਾਅਦ ਦੀ ਗੱਲ ਹੈ, ਉਹ ਜਿਹੜਾ ਵੀ ਉਹ ਰਿਪੋਰਟ ਦੱਸਦੇ ਨੇ ਉਹ ਸਾਡੇ ਲੋਕਲ ਘਰਾਂ ਦੇ ਵਿੱਚ ਚੀਜ਼ਾਂ ਹੁੰਦੀਆਂ ਜੇ ਉਸ ਨੂੰ ਪ੍ਰੋਪਰ ਤਰੀਕੇ ਨਾਲ ਕਰੀਏ ਤਾਂ। ਸੋ ਬਾਕੀ ਹਰ ਇੱਕ ਦੇ ਆਪੋ ਆਪਣੇ ਵਿਚਾਰ ਹੁੰਦੇ, ਆਪੋ ਆਪਣੀ ਪਸੰਦ ਹੁੰਦੀ ਹੈ, ਕੋਈ ਚੰਗਾ ਕੋਈ ਮਾੜਾ। ਅਤੇ ਜਿਵੇਂ ਵੀ ਤੁਹਾਨੂੰ ਠੀਕ ਲੱਗੇ ਤਾਂ ਜ਼ਰੂਰ ਤੁਸੀਂ ਆਹ ਬ੍ਰੇਕ ਤੋਂ ਬਾਅਦ ਕਾਲ ਕਰਿਓ, ਆਪਣਾ ਡਾਕਟਰ ਨਵਦੀਪ ਸ਼ਰਮਾ ਜੁੜਨਗੇ। ਕੋਈ ਵੀ ਸਵਾਲ ਤੁਹਾਡੇ ਜ਼ਿਹਨ ਦੇ ਵਿੱਚ ਇਸ ਸੰਬੰਧੀ ਹੋਵੇ ਤਾਂ ਕਰਿਓ। ਫਿਲਹਾਲ ਬ੍ਰੇਕ ਲੈਂਦੇ, ਦੇਖਦੇ ਰਹੋ ਜਸ ਪੰਜਾਬੀ। ਜਗਤਾਰ ਸਿੰਘ ਜੱਗੀ, ਜਿਵੇਂ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਦੱਸੀ ਸੀ ਗੱਲ ਤੁਹਾਨੂੰ ਕਿ ਸਾਡੇ ਨਾਲ ਡਾਕਟਰ ਨਵਦੀਪ ਸ਼ਰਮਾ ਜੀ ਜੁੜਦੇ ਨੇ ਮੰਗਲਵਾਰ ਨੂੰ ਤਕਰੀਬਨ ਅਤੇ ਅੱਜ ਵੀ ਜੁੜੇ ਨੇ। ਕੋਸ਼ਿਸ਼ ਸਾਡੀ ਇਹੀ ਹੈ, ਬਾਕੀ ਕਿਉਂਕਿ ਬਹੁਤ ਸਾਰੇ ਜਿਹੜੇ ਡਾਕਟਰ ਹੈਗੇ ਨੇ, ਬਹੁਤ ਸਾਰੇ ਇਸ ਤਰ੍ਹਾਂ ਅਸੀਂ ਆਯੁਰਵੇਦ ਦੀ ਗੱਲ ਕਰੀਏ ਜਾਂ ਹੋਮਿਓਪੈਥੀ ਦੀ ਗੱਲ ਕਰੀਏ, ਬਹੁਤ ਸਾਰੇ ਡਾਕਟਰ ਐਸੇ ਵੀ ਹੈਗੇ ਨੇ ਜਿਹੜੇ ਦੱਸਦੇ ਨੇ ਤਕਰੀਬਨ ਘਰਾਂ ਦੇ ਵਿੱਚੋਂ ਹੀ ਆਪਣਾ ਕੰਮਕਾਰ ਕਰ ਰਹੇ ਨੇ, ਦਵਾਈ ਤੁਹਾਨੂੰ ਮੇਲ ਕਰ ਦਿੰਦੇ ਨੇ। ਅਤੇ ਪਰ ਡਾਕਟਰ ਨਵਦੀਪ ਸ਼ਰਮਾ ਦੀ ਗੱਲ ਕਰੀਏ ਤਾਂ ਬਕਾਇਦਾ ਇਹਨਾਂ ਦਾ ਕਾਲਜ ਹੈਗੇ ਨੇ ਡਾਕਟਰ, ਇਹਨਾਂ ਦੇ ਡਾਕਟਰੀ ਦੇ ਬਹੁਤ ਸਾਰੇ ਸੈਂਟਰ ਵੀ ਨੇ, ਹੋਸਪਿਟਲ ਵੀ ਨੇ, ਅਤੇ PhD ਇਹਨਾਂ ਨੇ ਆਯੁਰਵੇਦ ਦੇ ਵਿੱਚ ਕੀਤੀ ਹੋਈ ਹੈ। ਸੋ ਗੱਲ ਕਰਦੇ ਹਾਂ ਡਾਕਟਰ ਨਵਦੀਪ ਸ਼ਰਮਾ ਜੀ ਨਾਲ ਅਤੇ ਜਾਣਦੇ ਨਾਲ ਸਿਹਤ ਬਾਰੇ। ਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਜੀ। ਜੱਗੀ ਜੀ, ਤੁਹਾਨੂੰ, ਜਸ ਪੰਜਾਬੀ ਦੀ ਸਾਰੀ ਟੀਮ ਨੂੰ ਅਤੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜੀ ਬਹੁਤ ਮਿਹਰਬਾਨੀ। ਅਤੇ ਇੱਕ ਦੋ ਆਪਾਂ ਗੱਲਾਂ ਬਹੁਤ ਜ਼ਰੂਰੀ ਪਿਛਲੀ ਵਾਰ ਰਹਿ ਗਈਆਂ ਸੀਗੀਆਂ ਅਤੇ ਮੈਨੂੰ ਪੁੱਛਿਆ ਵੀ ਕਈਆਂ ਨੇ, ਪਰ ਉਸ ਤੋਂ ਪਹਿਲਾਂ ਇੱਕ ਸਵਾਲ ਸਾਡੇ ਇੱਥੇ ਹੈਗੇ ਨੇ, ਮੈਂ ਈਮੇਲ ਵੀ ਮੈਨੂੰ ਆਏ ਸੀ, ਪੁੱਛੋ ਤੁਸੀਂ ਇੱਥੋਂ ਫਰੈਂਜਲੋ ਤੋਂ ਹੈਗੇ ਨੇ ਪੌਲ ਸਿੰਘ, ਅਤੇ ਉਹ ਕਹਿੰਦੇ ਸੀਗੇ ਵੀ ਉਹਨਾਂ ਨੂੰ ਸੁਸਤੀ ਪੈ ਜਾਂਦੀ ਹੈ ਬੈਠੇ ਬੈਠੇ, ਜੇ ਕੰਮ ਨਹੀਂ ਕਰ ਰਿਹਾ ਤਾਂ ਬੈਠੇ ਬੈਠੇ ਸੁਸਤੀ ਪੈ ਗਈ, ਨੀਂਦ ਆ ਜਾਂਦੀ ਆ, ਇਹਦਾ ਕੀ ਕਾਰਨ ਹੈ, ਪੁੱਛੋ ਡਾਕਟਰ ਸਾਹਿਬ ਨੂੰ। ਦੇਖੋ, ਇੱਕ ਹੁੰਦੀ ਹੈ ਤੰਦਰਾ, ਆਯੁਰਵੇਦ 'ਚ ਇੱਕ ਹੁੰਦੀ ਹੈ ਨਿਦਰਾ ਅਤੇ ਇੱਕ ਹੁੰਦੀ ਤੰਦਰਾ। ਨਿਦਰਾ ਨੋਰਮਲ ਜਦੋਂ ਆਪਾਂ ਸੋਂਦੇ ਹਾਂ, ਅਤੇ ਤੰਦਰਾ ਜਦੋਂ ਕਿਸੇ ਨੂੰ ਐਕਸੈਸਿਵ ਸੁਸਤੀ ਪੈਣੀ ਸ਼ੁਰੂ ਹੋ ਜਾਂਦੀ ਹੈ। ਐਲੋਪੈਥੀ ਇਹਨੂੰ ਕੋਈ ਬੜਾ ਵੱਡਾ ਡਿਜ਼ੀਜ਼ ਨਹੀਂ ਮੰਨਦਾ, ਇਹਨੂੰ ਨਿਊਰੋਪੈਥੀ ਨਾਲ ਜੋੜ ਦਿੰਦਾ ਵੈ, ਬਟ ਆਯੁਰਵੇਦ ਇਹਨੂੰ ਤੰਦਰਾ ਮੰਨਦਾ ਵੈ। ਔਰ ਅਗਰ ਜ਼ਿਆਦਾ ਸੁਸਤੀ ਪੈਣੀ ਸ਼ੁਰੂ ਹੋ ਜਾਏ ਤਾਂ ਡੈਫੀਨੇਟਲੀ ਪੇਸ਼ੈਂਟ ਵਾਸਤੇ ਪ੍ਰੋਬਲਮ ਦਾ ਕਾਰਨ ਬਣ ਜਾਂਦਾ ਵੈ। ਔਰ ਇਹਦੇ 'ਚ ਸਾਨੂੰ ਲੋੜ ਹੁੰਦੀ ਹੈ ਬੋਡੀ ਦੇ ਮਾਈਕਰੋ ਚੈਨਲਸ ਨੂੰ ਪਿਓਰੀਫਾਈ ਕਰਨ ਦੀ। ਸਾਡੀ ਜਿਹੜੀ ਬੋਡੀ ਦੀ ਮਾਈਕਰੋ ਸਰਕੂਲੇਸ਼ਨ ਹੈ ਉਹ ਜਦੋਂ ਉਨੀ ਵਧੀਆ ਨਹੀਂ ਰਹਿੰਦੀ ਤਾਂ ਇਸ ਤਰ੍ਹਾਂ ਹੁੰਦਾ ਵੈ। ਇਹਨੂੰ ਆਯੁਰਵੇਦ 'ਚ ਸਰੋਤਾ ਵਿਰੋਧ ਵੀ ਕਿਹਾ ਗਿਆ ਵੈ। ਇਹੋ ਜਿਹੀ ਸੁਸਤੀ ਪੈਣ ਨੂੰ ਦੂਰ ਕਰਨ ਵਾਸਤੇ ਹਰੜ ਅਤੇ ਕਾਲੀ ਮਿਰਚ ਜੀ, ਹਰੜ ਔਰ ਕਾਲੀ ਮਿਰਚ, ਇਹਦੇ 'ਚ ਤੁਸੀਂ 80% ਜਿਹੜਾ ਵਾ ਹਰੜ ਦਾ ਪਾਊਡਰ ਲੈਣਾ ਵੈ, 10% ਕਾਲੀ ਮਿਰਚ ਦਾ ਪਾਊਡਰ ਲੈ ਲਓ, ਅਤੇ 10% ਤੁਸੀਂ ਇਸਬਗੋਲ ਪਾ ਲਓ। ਗਰਮ ਪਾਣੀ ਨਾਲ ਸਵੇਰੇ ਸ਼ਾਮੀ ਲੈਣਾ ਸ਼ੁਰੂ ਕਰੋ। ਕੋਸ਼ਿਸ਼ ਕਰੋ ਕਿ ਗਰਮ ਪਾਣੀ ਜਿੰਨੀ ਵਾਰੀ ਪੀ ਸਕੋ ਪੀਓ। ਤੁਸੀਂ ਦੇਖੋਗੇ ਕਿ ਮਹੀਨੇ ਕੁ ਤੀਕਰ ਅਗਰ ਇੱਕ ਮੰਥ ਲਗਾਤਾਰ ਆਪਾਂ ਇਹਨੂੰ ਲੈਂਦੇ ਹਾਂ, ਸਾਡੇ ਮਾਈਕਰੋ ਚੈਨਲਸ ਪਿਓਰੀਫਾਈ ਹੋਣੇ ਸ਼ੁਰੂ ਹੋ ਜਾਂਦੇ ਨੇ, ਔਰ ਜਿਹੜੀ ਸੁਸਤੀ ਪੈ ਰਹੀ ਸੀ ਉਹਦੇ 'ਚ ਇੰਪਰੂਵਮੈਂਟ ਆਏਗੀ। ਹਾਂ, ਉਹ ਕਹਿੰਦੇ ਵੀ ਕਈ ਵਾਰ ਤਾਂ ਡਰਾਈਵ ਕਰਦੇ ਕਰਦੇ ਵੀ ਪ੍ਰੋਬਲਮ ਆ ਜਾਂਦੀ ਹੈ। ਬਿਲਕੁਲ। ਅਤੇ ਅੱਛਾ ਡਾਕਟਰ ਸਾਹਿਬ, ਆਪਾਂ ਗੱਲ ਪਿਛਲੀ ਵਾਰ ਚੱਲਦੀ ਸੀ ਉਹ ਥੋੜ੍ਹੀ ਜਿਹੀ ਵਿੱਚੇ ਰਹਿ ਗਈ ਸਮੇਂ ਦੀ ਘਾਟ ਕਰਕੇ, ਹੁਣ ਵੀ ਜਦ ਤੱਕ ਕਾਲਾਂ ਵਗੈਰਾ ਆਉਂਦੀਆਂ ਤਾਂ ਅਸੀਂ ਜ਼ਰੂਰ ਉਹਨਾਂ ਦੀ ਡਿਸਕਸ ਕਰ ਸਕਦੇ ਹਾਂ। ਡਾਇਬਟੀਜ਼ ਦੀ ਸਮੱਸਿਆ ਬਹੁਤ ਵੱਡੇ ਪੱਧਰ 'ਤੇ ਹੈਗੀ ਹੈ, ਮੇਰਾ ਖਿਆਲ ਨਹੀਂ ਕਿ ਕੋਈ, ਬਹੁਤ ਘੱਟ ਲੋਕ ਇਸ ਤੋਂ ਬਚੇ ਹੋਣਗੇ, ਔਰ ਬਹੁਤ ਘੱਟ ਪਰਸੈਂਟੇਜ ਹੋਏਗੀ ਉਹਨਾਂ ਦੀ ਪਰਸੈਂਟੇਜ, ਇੰਡੀਆ ਦੀ ਵੀ ਗੱਲ ਕਰੀਏ ਇੱਥੋਂ ਦੀ ਵੀ ਗੱਲ ਕਰੀਏ। ਹਾਲਾਂਕਿ ਜਦੋਂ ਪੰਜਾਬ 'ਚ ਹੁੰਦੇ ਸੀ ਤਾਂ ਆਪਾਂ ਉਦੋਂ ਸੁਣੇ ਵੀ ਨਹੀਂ ਸੀ ਇਹ ਚੀਜ਼ਾਂ ਵੀ, ਸ਼ੂਗਰ ਉਹ ਤਾਂ ਅਸੀਂ ਜਾਂਦੇ ਸੀ ਮੇਲੇ ਮੂਲੇ ਦੇਖਦੇ ਸੀ ਤਾਂ ਜਿਹੜੀਆਂ ਜਲੇਬੀਆਂ ਭਰ ਕੇ ਪੂਰੀ ਪਰਾਤ ਦੀ ਪਰਾਤ ਖਾ ਜਾਂਦੇ ਸੀ ਦੋ ਜਣੇ। ਅਤੇ ਇਹ ਡਾਕਟਰ ਸਾਹਿਬ ਅੱਜ ਕੱਲ੍ਹ ਇਹ ਸਾਡਾ ਲਾਈਫ ਸਟਾਈਲ ਚੇਂਜ ਹੋ ਗਿਆ ਤਾਂ ਵੱਧ ਗਈ ਇਹ ਬਿਮਾਰੀ। ਇੱਕ ਜੱਗੀ ਜੀ, ਲਾਈਫ ਸਟਾਈਲ, ਡੈਫੀਨੇਟਲੀ ਲਾਈਫ ਸਟਾਈਲ ਦਾ ਬੜਾ ਵੱਡਾ ਰੋਲ ਹੈ, ਅਤੇ ਇੱਕ ਡਾਇਟ। ਦੇਖੋ, ਅੱਜ ਤੋਂ ਅਗਰ ਆਪਾਂ ਕਾਫੀ ਵਰੇ ਪਿੱਛੇ 40-50 ਸਾਲ ਪਿੱਛੇ ਚਲੇ ਜਾਈਏ, ਜਦੋਂ ਗ੍ਰੀਨ ਰੈਵੋਲਿਊਸ਼ਨ ਹਲੀ ਨਹੀਂ ਆਇਆ ਸੀ ਜੀ, ਉਦੋਂ ਸਾਡੀ ਜਿਹੜੀ ਡਾਇਟ ਹੈ ਉਹ ਮੋਸਟਲੀ ਮਿਲਟਸ ਦੀ ਹੁੰਦੀ ਸੀ। ਵੀਟ ਐਂਡ ਰਾਈਸ, ਚਾਵਲ ਅਤੇ ਕਣਕ ਜਿਹੜੇ ਨੇ, ਇਹ ਸਟੇਪਲ ਫੂਡ ਕ੍ਰੋਪ ਨਹੀਂ ਸੀ ਹੁੰਦੇ। ਬਾਜਰਾ, ਰਾਗੀ, ਜਵਾਰ, ਕੋਦੋ, ਇਹੋ ਜਿਹੀਆਂ ਜਿਹੜੀਆਂ ਮਿਲਟਸ ਨੇ, ਕੰਗਣੀ, ਇਹ ਜ਼ਿਆਦਾ ਕਰਕੇ ਜਿਹੜੀਆਂ ਲੋਕ ਕੰਜ਼ਿਊਮ ਕਰਦੇ ਸੀ। ਹੁਣ ਇਹਨਾਂ ਦੀ ਖਾਸੀਅਤ ਕੀ ਹੈ? ਦੇਖੋ, ਸਾਡੀ ਬੋਡੀ ਦੇ ਅੰਦਰ ਜਿਹੜਾ ਸਾਡਾ ਪੈਨਕਰੀਆਜ਼ ਹੈ ਉਹਦੇ ਕੋਲੋਂ ਕੰਮ ਕਰਾਉਣ ਦੇ ਦੋ ਤਰੀਕੇ ਨੇ। ਇੱਕ ਤਰੀਕਾ ਕਿ ਪਿਆਰ ਨਾਲ ਕੰਮ ਲਿੱਤਾ ਜਾਏ, ਕਿ ਵੀ ਹੌਲੀ ਹੌਲੀ ਜਿੰਨੀ ਜਿੰਨੀ ਇੰਸੁਲਿਨ ਤੁਸੀਂ ਛੱਡਣਾ ਚਾਹੁੰਦੇ ਹੋ ਪੈਨਕਰੀਆਜ਼ ਸੀ, ਤੁਸੀਂ ਰਿਲੀਜ਼ ਕਰੋ ਔਰ ਬੋਡੀ ਸ਼ੂਗਰ ਨੂੰ ਯੂਜ਼ ਕਰ ਸਕੇ। ਜੇ ਆਪਾਂ ਪਿਆਰ ਨਾਲ ਕੰਮ ਲਾਵਾਂਗੇ ਤਾਂ ਸਾਰੀ ਜ਼ਿੰਦਗੀ ਕੰਮ ਕਰੇਗਾ, ਬੜਾ ਵਧੀਆ ਕੰਮ ਕਰੇਗਾ। ਦੂਜਾ ਵੈ, ਜਿਸ ਤਰ੍ਹਾਂ ਘੋੜਿਆਂ ਨੂੰ ਭਜਾਇਆ ਜਾਂਦਾ ਸੀ ਜਦੋਂ ਘੋੜੇ ਵਾਲੇ ਚੱਲਦੀ ਸੀ ਸਵਾਰੀ, ਘੋੜਾ ਗਾਡੀ ਦੀ ਹੁੰਦੀ ਸੀ ਕਿ ਚਾਬੁਕ ਮਾਰ ਮਾਰ ਕੇ ਭਜਾਓ, ਉਹ ਲਿਮਿਟਿਡ ਹੀ ਚੱਲ ਪੈਂਦਾ ਬੰਦਾ। ਇਨ ਦਾ ਸੇਮ ਵੇ ਜਦੋਂ ਆਪਾਂ ਪੈਨਕਰੀਆਜ਼ ਦੇ ਉੱਪਰ ਵਿੱਚ ਤਾਂ ਬਿਲਕੁਲ ਕੁਛ ਨਾ ਬੋਝਾ ਪਾਈਏ, ਫਿਰ ਇੱਕਦਮ ਬੜਾ ਬੋਝਾ ਪਾ ਦਈਏ, ਸਮੂਥਲੀ ਜਦੋਂ ਦੇਖ ਲਓ ਕੰਮ ਨਾ ਲਿੱਤਾ ਜਾਏ, ਸਲੋਲੀ ਐਂਡ ਗ੍ਰੈਜੂਅਲੀ ਜਿਹੜੇ ਪੈਨਕਰੀਆਜ਼ ਦੇ ਬੀਟਾ ਸੈਲਸ ਨੇ
ਉਹ ਕੰਮ ਕਰਨਾ ਜਿਹੜਾ ਵਾ ਘਟਾ ਦਿੰਦੇ ਨੇ ਔਰ ਉਹ ਡਾਇਬੀਟੀਜ਼ ਦਾ ਕਾਰਨ ਬਣਦਾ। ਜਿਹੜਾ ਜੀ ਮਿਲਟਸ ਹੁੰਦਾ ਸੀ, ਮਿਲਟਸ ਦੀ ਇਹ ਖੂਬੀ ਹੁੰਦੀ ਹੈ ਕਿ ਮਿਲਟ ਦੇ ਅੰਦਰ ਜਿਹੜਾ ਫਾਈਬਰ ਕੰਟੈਂਟ ਹੈ ਉਹ ਬੜਾ ਜ਼ਿਆਦਾ ਵਾ, ਔਰ ਜਿਹੜਾ ਗਲੂਕੋਜ਼ ਹੈ ਜਿਹੜਾ ਕਾਰਬੋਹਾਈਡਰੇਟ ਹੈ ਮਿਲਟ ਦੇ ਅੰਦਰ, ਉਹਨੂੰ ਬੜੀ ਹੌਲੀ ਹੌਲੀ ਉਹ ਰਿਲੀਜ਼ ਕਰਦਾ ਬਾਡੀ ਦੇ ਅੰਦਰ ਐਜ਼ ਪਰ ਨੀਡ, ਸਲੋਲੀ ਐਂਡ ਗ੍ਰੈਜੂਅਲੀ। ਉਹ ਜਦੋਂ ਹੌਲੀ ਹੌਲੀ ਰਿਲੀਜ਼ ਹੁੰਦਾ ਸੀ ਤੇ ਪੈਨਕ੍ਰੀਆਸ ਨੂੰ ਸਾਰਾ ਦਿਨ ਹੌਲੀ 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 ਕੰਮ ਕਰਨਾ ਪੈਂਦਾ ਸੀ ਤੇ ਪੈਨਕ੍ਰੀਆਸ ਬੜਾ ਹੈਲਦੀ ਰਹਿੰਦਾ ਸੀ, ਡਾਇਬੀਟੀਜ਼ ਨਹੀਂ ਹੁੰਦੀ ਸੀ। ਹੁਣ ਅਨਲੱਕੀਲੀ ਆਪਾਂ ਸਾਰੇ ਹੀ ਵੀਟ ਨੂੰ, ਰਾਈਸ ਨੂੰ ਆਪਾਂ ਆਪਣਾ ਸਟੇਪਲ ਜਿਹੜਾ ਫੂਡ ਬਣਾ ਚੁੱਕੇ ਹਾਂ, ਸਾਨੂੰ ਆਦਤਾਂ ਹੀ ਪੈ ਗਈਆਂ ਪਿਛਲੇ ਕਾਫੀ ਦੇਰ ਤੋਂ। ਜੀ ਇਹਨਾਂ ਦੋਨਾਂ ਦੀ ਇਹ ਨੁਕਸਾਨ ਹੈ ਕਿ ਇੱਕਦਮ ਸ਼ੂਗਰ ਰਿਲੀਜ਼ ਕਰਦੀਆਂ ਹਨ, ਖਾਸ ਅੱਛਾ ਤੌਰ ਤੇ ਹੁਣ ਤੇ ਅੱਗੇ ਵੀਟ 'ਚ ਵੀ, ਕਣਕ 'ਚ ਵੀ ਆਪਾਂ ਪ੍ਰੋਸੈਸਡ ਕਣਕ ਲੈਂਦੇ ਹਾਂ, ਮੈਦੇ ਉੱਪਰ ਆ ਗਏ, ਕਣਕ ਤੋਂ ਵੀ ਉੱਪਰ ਆ ਗਏ ਹਾਂ। ਉਹ ਇੱਕ ਮੇਜਰ ਕਾਰਨ ਹੈ ਕਿ ਲਾਈਫ ਸਟਾਈਲ ਤੇ ਆਪਾਂ ਖਰਾਬ ਕੀਤਾ ਹੀ ਕੀਤਾ, ਆਪਾਂ ਜਿੰਨੀ ਮਰਜ਼ੀ ਖੰਡ ਕੰਟਰੋਲ ਕਰ ਲਈਏ, ਅਲਟੀਮੇਟਲੀ ਰੋਟੀ ਤੇ ਆਪਾਂ ਖਾਣੀ ਹੈ, ਕੁਛ ਨਾ ਕੁਛ ਤੇ ਖਾਣਾ ਹੀ ਹੈ। ਜੇ ਸਾਡਾ ਖਾਇਆ ਜਾਣ ਵਾਲਾ ਕਣਕ ਚਾਵਲ ਉਹੀ ਵਧਾਣਗੇ ਤਾਂ ਕਿੰਨਾ ਨੁਕਸਾਨ। ਜੀ ਤੇ ਹੋਰ ਇਹਦੇ ਡਾਕਟਰ ਸਾਹਿਬ ਕੀ ਹੈਗਾ ਕਾਰਨ ਜਿਹੜੇ ਸਾਨੂੰ ਲੱਗਦੇ ਨੇ ਅਸੀਂ ਜੇ ਗੱਲ ਕਰੀਏ ਨੋਰਮਲ? ਦੇਖੋ ਦੂਸਰਾ ਪਹਿਲਾ ਕਾਰਨ ਜਿਹੜਾ ਆਪਾਂ ਜਾਣਿਆ, ਉਸ ਤੋਂ ਬਾਅਦ ਦੂਸਰਾ ਵੀ ਵਧਾਣਗੇ। ਜੀ ਇੱਕ ਸਟ੍ਰੈਸਫੁਲ ਔਰ ਰਨਿੰਗ ਲਾਈਫ ਸਟਾਈਲ, ਜਿਸ ਤਰ੍ਹਾਂ ਆਪਾਂ ਆਪਣੇ ਮੈਂ ਹੁਣੇ ਖਾਣ ਦੀ ਗੱਲ ਕੀਤੀ ਕਿ ਆਪਾਂ ਝਟਕਿਆਂ ਦੇ ਨਾਲ ਪੈਨਕ੍ਰੀਆਸ ਕੋਲ ਕੰਮ ਕਰਵਾ ਰਹੇ ਹਾਂ, ਜੀ ਇਨ ਦਾ ਸੇਮ ਵੇ ਸਾਡਾ ਲਾਈਫ ਸਟਾਈਲ ਵੀ ਐਸਾ ਹੀ ਹੋ ਗਿਆ। ਜੀ ਜਾਂ ਤਾਂ ਆਪਾਂ ਬਿਲਕੁਲ ਲਿਥਾਰਜਿਕ ਹਾਂ, ਸਵੇਰੇ ਲੇਟ ਉੱਠਦੇ ਹਾਂ, ਸਾਰਾ ਰਿਲੈਕਸ ਜਿਹਾ ਲਾਈਫ ਸਟਾਈਲ ਹੈ ਅਤੇ ਬ੍ਰੇਨ ਕੋਲ ਓਵਰ ਵਰਕ ਕਰਵਾ ਰਹੇ। ਜੀ ਇਹ ਸਾਡਾ ਬ੍ਰੇਨ ਹੈ, ਹਾਂਜੀ ਬ੍ਰੇਨ ਨੂੰ ਜ਼ਰੂਰਤ ਤੋਂ ਵੱਧ ਕੰਮ ਕਰਨਾ ਪੈ ਰਿਹਾ ਵਾ ਅਤੇ ਸਰੀਰ ਨੂੰ ਜ਼ਰੂਰਤ ਤੋਂ ਘੱਟ ਕੰਮ ਕਰਨ ਨੂੰ ਦੇ ਰਹੇ ਹਾਂ, ਸੋਚਣ ਲਈ ਚੀਜ਼ਾਂ ਵੱਧ ਗਈਆਂ ਨੇ, ਮਾਨਸਿਕ ਵਰਕ ਆਪਾਂ ਜ਼ਿਆਦਾ ਕਰ ਰਹੇ ਹਾਂ, ਫਿਜ਼ੀਕਲ ਵਰਕ ਆਪਾਂ ਘੱਟ ਕਰ ਰਹੇ ਹਾਂ, ਔਰ ਦੋਨੋਂ ਤੋਂ ਬੈਲੈਂਸ ਅਗਰ ਨਹੀਂ ਚੱਲੇਗਾ ਤਾਂ ਕਿਤੇ ਨਾ ਕਿਤੇ ਜਿਹੜਾ ਵੈ ਉਹ ਪੈਨਕ੍ਰੀਅਸ ਦੇ ਬੀਟਾ ਸੈਲਸ ਵਾਸਤੇ ਕੀ ਬੋਡੀ ਦੇ ਕਿਸੇ ਵੀ ਸੈਲ ਵਾਸਤੇ ਅੱਛਾ ਨਹੀਂ। ਅਤੇ ਅਸੀਂ ਇੱਕ ਉੱਥੇ ਗਏ ਸੀ, ਚਲੋ ਹੁਣ ਤਾਂ ਇੱਥੇ ਸਾਰੇ ਬੰਦੇ ਕੰਮ ਕਾਰ ਕਰਦੇ, ਉਹੀ ਫਿਜ਼ੀਕਲ ਵਰਕ ਘੱਟ ਗਿਆ। ਪਹਿਲਾਂ ਇਹ ਸੀਗਾ ਵੀ ਕੋਈ ਖਾਂਦਾ ਵੀ ਸੀ ਤਾਂ ਉਹ ਖੇਤਾਂ 'ਚ ਜਾਂਦੇ ਸੀਗੇ, ਜੰਗਲ ਪਾਣੀ ਵਾਸਤੇ ਹੀ 1 ਕਿਲੋਮੀਟਰ 2 ਕਿਲੋਮੀਟਰ ਸੈਰ ਹੋ ਜਾਂਦੀ ਸੀਗੀ। ਅਤੇ ਇੱਥੇ ਅਸੀਂ ਕਿਤੇ ਸਾਡੇ ਕੋਈ ਓਪਰੇਸ਼ਨ ਹੋ ਰਿਹਾ ਜਲੰਧਰ ਕਿਸੇ ਹੋਸਪਿਟਲ, ਅਤੇ ਉਹ ਡਾਕਟਰ ਨੇ ਅਟੈਂਡੈਂਟ ਦੀ ਕਲਾਸ ਲਾਈ, ਮਤਲਬ ਅਟੈਂਡੈਂਟ ਦੀ ਕਲਾਸ ਲੈਂਦੇ ਹੁੰਦੇ ਸੀ ਵੀ ਤੁਸੀਂ ਜਿਹੜਾ ਘਿਓ ਪਾ ਪਾ ਦਿੰਦੇ ਹਨ ਘਰਦਿਆਂ ਨੂੰ, ਸੇਬ ਪਾ ਪਾ ਕੇ ਦਿੰਦੇ ਹਾਂ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਖਰਾਬ ਕਰਦੀਆਂ। ਅਤੇ ਡਾਇਬਿਟੀਜ਼ ਜਿਹੜੀ ਹੈਗੀ ਆ, ਇਹਦੇ ਫਿਰ ਇਲਾਜ ਅਸੀਂ ਜੇ ਆਯੁਰਵੈਦ ਦੀ ਗੱਲ ਕਰੀਏ ਤਾਂ ਆਯੁਰਵੈਦ ਦੇ ਵਿੱਚ ਕੀ ਬੈਸਟ ਹੈਗਾ? ਦੇਖੋ ਜੱਗੀ ਜੀ, ਡਾਇਬਟੀਜ਼ ਡੈਫੀਨੇਟਲੀ ਸਾਨੂੰ ਆਯੁਰਵੇਦ ਦੇ ਨਾਲ ਹੀ ਹੱਲ ਕਰਵਾਉਣੀ ਚਾਹੀਦੀ ਹੈ, ਕਿਉਂਕਿ ਅਕਸਰ ਡਾਇਬਟਿਕ ਪੇਸ਼ੈਂਟ ਇਸ ਧੋਖੇ 'ਚ ਹੀ ਰਹਿ ਜਾਂਦਾ ਵਾ ਜੀ, ਮੇਰੀ ਜੇ ਬਲੱਡ ਸ਼ੂਗਰ 120 ਤੋਂ ਥੱਲੇ ਰਹਿ ਰਹੀ ਹੈ, ਮੇਨਟੇਨਡ ਹੈ, ਤਾਂ ਮੈਂ ਬਿਲਕੁਲ ਸੇਫ ਹਾਂ। ਔਰ ਮੋਸਟਲੀ 10 ਸਾਲ, 15 ਸਾਲ, 20 ਸਾਲ, ਅਪ ਟੂ 25 ਸਾਲ ਵੀ ਕਈ ਲੋਕਾਂ ਦੇ ਕੇਸ 'ਚ ਡਾਇਬਟੀਜ਼ 'ਚੋਂ ਬਲੱਡ ਸ਼ੂਗਰ ਕੰਟਰੋਲ ਕਰਦੇ ਨੇ ਅਤੇ ਉਹਨਾਂ ਲੱਗਦਾ ਆਪਾਂ ਬਿਲਕੁਲ ਠੀਕ ਚੱਲ ਰਹੇ ਹਾਂ, ਲੇਕਿਨ ਅਨਲੱਕੀਲੀ ਡਾਇਬਟੀਜ਼ ਦੇ ਕੇਸ 'ਚ ਡਾਇਬਟਿਕ ਨਿਊਰੋਪੈਥੀ, ਡਾਇਬਟਿਕ ਨੈਫਰੋਪੈਥੀ, ਡਾਇਬਟਿਕ ਰੈਟੀਨੋਪੈਥੀ, ਇਹ 3 ਐਸੀਆਂ ਚੀਜ਼ਾਂ ਨੇ ਜਿਨ੍ਹਾਂ ਨੇ ਤੰਗ ਕਰਨਾ ਹੀ ਕਰਨਾ ਵੈ ਇੱਕ ਪਰਟੀਕੁਲਰ ਸਟੇਜ ਤੋਂ ਬਾਅਦ ਡਾਇਬਟੀਜ਼ ਹੋਣ। ਔਰ ਅਕਸਰ ਜਦੋਂ ਲੋਕ ਆਯੁਰਵੇਦ 'ਚ ਮੁੜ ਕੇ ਆਉਂਦੇ ਨੇ ਉਹ ਆਉਂਦੇ। ਜੀ ਤੁਹਾਡੀ ਆਵਾਜ਼ ਕੱਟ ਗਈ ਡਾਕਟਰ ਸਾਹਿਬ, ਅਤੇ ਸ਼ਾਇਦ ਕਾਲ ਆਈ ਦੇ ਵਿੱਚ ਫਰੀਜ਼ ਹੋ ਗਿਆ ਡਾਕਟਰ ਸਾਹਿਬ ਤੁਹਾਡਾ ਆਪਣਾ ਕੈਮਰਾ, ਜੇ ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ ਤਾਂ ਕੈਮਰਾ ਜਿਹੜਾ ਉਹ ਦੁਬਾਰਾ ਕਰਨਾ ਪਏਗਾ। ਡਾਕਟਰ ਸਾਹਿਬ, ਡਾਕਟਰ ਸਾਹਿਬ ਦਾ ਜਿਹੜਾ ਕੈਮਰਾ ਮੇਰੇ ਖਿਆਲ ਫਰੀਜ਼ ਹੋ ਗਿਆ। ਹਾਂ ਠੀਕ ਹੋ ਗਿਆ ਜੀ, ਕੈਮਰਾ ਫਰੀਜ਼ ਹੋ ਗਿਆ ਤੁਹਾਡੇ ਕੀ ਗੱਲ ਡਾਕਟਰ ਸਾਹਿਬ? ਦੇਖ ਪਾ ਰਹੇ ਹੋ ਜੱਗੀ ਜੀ ਤੁਸੀਂ? ਹਾਂਜੀ ਹਾਂਜੀ, ਦੇਖ ਹੀ ਪਾ ਰਹੇ, ਸੁਣ ਵੀ ਪਾ ਰਹੇ, ਪਰ ਵਿੱਚ ਜਾ ਤਾਂ ਇੱਕਦਮ ਫਰੀਜ਼ ਹੀ ਹੋ ਗਿਆ ਸੀ ਕੈਮਰਾ ਤੁਹਾਡਾ। ਅਤੇ ਨੈਫਰੋਪੈਥੀ ਦੀ ਗੱਲ ਕਰੀਏ ਤਾਂ ਨੈਫਰੋਪੈਥੀ ਦਾ ਮਤਲਬ ਹੈ ਕਿ ਕਿਡਨੀਜ਼, ਜਿੰਨੇ ਵੀ ਪੇਸ਼ੈਂਟ ਡਾਇਬਟੀਜ਼ ਦੇ ਨੇ, ਕਿਸੇ ਨੂੰ 15 ਸਾਲਾਂ ਬਾਅਦ, ਕਿਸੇ ਨੂੰ 20 ਬਾਅਦ, ਕੋਈ ਬੜਾ ਖੁਸ਼ਕਿਸਮਤ ਹੋਏ ਤਾਂ 25 ਸਾਲਾਂ ਬਾਅਦ, ਮੋਸਟਲੀ ਪੇਸ਼ੈਂਟਸ ਦਾ ਕਰੇਟਿਨਿਨ ਯੂਰੀਆ ਵਧਣਾ ਸ਼ੁਰੂ ਹੋ ਜਾਂਦਾ ਵੈ, ਪ੍ਰੋਟੀਨ ਜਿਹੜਾ ਵੈ ਉਹ ਯੂਰਿਨ 'ਚ ਲੀਕ ਹੋਣਾ ਸ਼ੁਰੂ ਹੋ ਜਾਂਦਾ, ਇਹਨੂੰ ਕਹਿੰਦੇ ਆ ਡਾਇਬਟਿਕ ਨੈਫਰੋਪੈਥੀ, ਡਾਇਬਟਿਕ ਰੈਟੀਨੋਪੈਥੀ। ਤੀਜੀ ਉਹ ਮੇਜਰ ਚੀਜ਼ ਹੈ ਜਿਹੜੀ ਪਰੇਸ਼ਾਨ ਕਰਦੀ ਹੈ ਪੇਸ਼ੈਂਟਸ ਨੂੰ ਕਿ ਰੈਟੀਨਾ ਜਿਹੜਾ ਵੈ ਉਹ ਡੈਮੇਜ ਹੋਣਾ ਸ਼ੁਰੂ ਹੋ ਜਾਂਦਾ ਔਰ ਆਈਸਾਈਟ ਇੱਕਦਮ ਡਰਾਸਟਿਕਲੀ ਡਾਊਨ ਆ ਜਾਂਦੀ ਹੈ ਡਾਇਬਟਿਕ ਪੇਸ਼ੈਂਟਸ ਦੀ, ਡਾਇਬਟੀਜ਼ ਹੋਣ ਤੋਂ ਕੁਛ ਸਾਲਾਂ ਬਾਅਦ, 15-20-25 ਸਾਲਾਂ ਬਾਅਦ। ਇਸੇ ਕਰਕੇ ਜ਼ਰੂਰੀ ਹੈ ਕਿ ਆਪਾਂ ਜਦੋਂ ਸ਼ੁਰੂਆਤ 'ਚ ਸਾਨੂੰ ਪਤਾ ਲੱਗ ਗਿਆ ਕਿ ਡਾਇਬਟੀਜ਼ ਹੈ ਔਰ ਸਾਨੂੰ ਇਹ ਵੀ ਪਤਾ ਹੋਇਆ ਕਿ ਆਪਾਂ ਜੇਕਰ ਇਕੱਲਾ ਮੈਟਫੋਰਮਿਨ ਖਾ ਲਿਆ ਜਾਂ ਬਲੱਡ ਸ਼ੂਗਰ ਨੂੰ ਕੰਟਰੋਲ ਕਰਦੇ ਰਹਿ ਗਏ ਤਾਂ ਆਉਣ ਵਾਲਾ ਟਾਈਮ ਸਾਡਾ ਵਧੀਆ ਨਹੀਂ ਹੈ, ਅਤੇ ਆਪਾਂ ਸ਼ੁਰੂਆਤ 'ਚ ਹੀ ਆਯੁਰਵੇਦ ਵੱਲ ਆ ਜਾਈਏ। ਆਯੁਰਵੇਦ ਵੀ ਤਾਂ ਬਲੱਡ ਸ਼ੂਗਰ ਕੰਟਰੋਲ ਕਰ ਸਕਦਾ ਵੈ,
ਜਦ ਆਯੁਰਵੇਦ ਬਲੱਡ ਸ਼ੂਗਰ ਕੰਟਰੋਲ ਕਰ ਸਕਦਾ ਵੈ ਤੇ ਬਜਾਏ ਆਪਾਂ ਕੈਮੀਕਲਸ ਦੇ ਨਾਲ ਆਪਣੀ ਬਲੱਡ ਸ਼ੂਗਰ ਕੰਟਰੋਲ ਕਰਵਾ ਰਹੇ ਹਾਂ, ਆਪਾਂ ਉਸ ਤਰੀਕੇ ਨਾਲ ਬਲੱਡ ਸ਼ੂਗਰ ਕੰਟਰੋਲ ਕਰਵਾਈਏ ਕਿ ਬਲੱਡ ਸ਼ੂਗਰ ਵੀ ਕਾਬੂ 'ਚ ਰਵੇ ਤੇ ਕੱਲ੍ਹ ਨੂੰ ਸਾਡੇ ਔਰਗਨਸ ਵੀ ਖਰਾਬ ਬਿਲਕੁਲ ਨਾ ਹੋਣ। ਤੇ ਉਹ ਆਯੁਰਵੇਦ 'ਚ ਸੰਭਵ ਹੈ ਜੀ, ਥੋੜ੍ਹੀ ਬਲੱਡ ਸ਼ੂਗਰ ਹੈ ਕਿਸੇ ਦੀ 120, 130, 140 ਰਹਿ ਰਹੀ ਹੈ ਫਾਸਟਿੰਗ, ਘਰ ਦੀਆਂ ਚੀਜ਼ਾਂ ਨਾਲ ਹੀ ਆਪਾਂ ਕੰਟਰੋਲ ਕਰ ਸਕਦੇ ਹਾਂ, ਲੋੜ ਹੀ ਨਹੀਂ ਕੋਈ ਦਵਾਈ ਖਾਣ ਦੀ। ਇਸ ਤੋਂ ਉੱਪਰ ਵੱਧ ਰਹੀ ਹੈ, ਰੈਗੂਲਰਲੀ ਵਧੀ ਹੋਈ ਆ ਰਹੀ ਹੈ, ਸਾਡੇ ਕੋਲ ਕਈ ਮੈਡੀਕੇਸ਼ਨਸ ਨੇ, US 'ਚ ਵੀ ਅਵੇਲੇਬਲ ਨੇ, ਕੰਬੀਨੇਸ਼ਨਸ ਨੇ ਜਿਹੜੇ ਲਿੱਤੇ ਜਾ ਸਕਦੇ ਨੇ, ਔਰ ਪੇਸ਼ੈਂਟ ਦੀ ਬਲੱਡ ਸ਼ੂਗਰ ਵੀ ਕੰਟਰੋਲ ਰਹਿੰਦੀ ਹੈ ਤੇ ਨਾਲ ਇਹ ਹੋਣ ਵਾਲੀਆਂ ਬਿਮਾਰੀਆਂ ਤੋਂ ਵੀ ਉਹ ਬਚ ਜਾਂਦਾ। ਜੀ, ਇੱਕ ਦੀ ਕਾਲ ਲੈ ਲਈ ਡਾਕਟਰ ਸਾਹਿਬ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਨ ਏਅਰ ਹੋ ਜੀ। ਡਾਕਟਰ ਸਾਹਿਬ ਨੂੰ ਗੱਲ ਕਰਨੀ ਸੀ ਵੀ ਸਾਡੇ ਖੁਰਕ ਬਹੁਤ ਹੁੰਦੀ ਹੈ ਸਰੀਰ 'ਚ। ਅੱਛਾ ਜੀ, ਡਾਕਟਰ ਸਾਹਿਬ ਤੁਸੀਂ ਬੋਲਿਓ ਕੁਛ, ਇੱਕ ਦੱਸਿਓ ਖੁਰਕ ਕਹਿੰਦੇ ਖਾਰਸ਼। ਬਿਲਕੁਲ ਜੀ, ਜਦੋਂ ਆਪਾਂ ਖਾਰਿਸ਼ ਦੀ ਗੱਲ ਕਰਦੇ ਜੀ, ਸੁੱਕੀ ਖਾਰਿਸ਼ ਹੈ ਕਿ ਧੱਫੜ ਵਗੈਰਾ ਵੀ ਨਿਕਲਦੇ ਨੇ ਨਾਲ ਜੀ, ਸੁਣ ਰਹੇ? ਹਾਂਜੀ, ਸਰੀਰ 'ਤੇ ਨਾ ਖੁਰਕ ਬਹੁਤ ਹੁੰਦੀ ਹੈ ਜੀ, ਸਾਰੇ ਸਰੀਰ 'ਤੇ। ਨਹੀਂ, ਧੱਫੜ ਵੀ ਹੈ ਜਾਂ ਵੈਸੇ ਖੁਸ਼ਕ, ਜਿਵੇਂ ਡਾਕਟਰ ਸਾਹਿਬ ਪੁੱਛਦੇ ਨੇ ਵੀ ਖੁਰਕ, ਇੱਕ ਤਾਂ ਖੁਸ਼ਕ ਹੁੰਦੀ ਹੈ ਖੁਰਕ ਅਤੇ ਇੱਕ ਧੱਫੜ ਤੋਂ ਉੱਪਰ ਪੈ ਜਾਂਦੇ ਜਾਂ ਕਿੱਦਾਂ? ਨਹੀਂ, ਧੱਫੜ ਨਹੀਂ ਹੁੰਦੇ ਵੈਸੇ, ਖੁਰਕ ਸਾਰੇ ਸਰੀਰ 'ਤੇ ਖੁਰਕ ਬਹੁਤ ਜ਼ਿਆਦਾ ਹੁੰਦੀ ਆ। ਕੋਈ ਤਾਂ ਡਾਕਟਰ ਤਾਂ ਕਹਿੰਦੇ ਐਲਰਜੀ ਆ, ਕੋਈ ਕਹਿੰਦਾ ਐਲਰਜੀ ਦੇ ਗਿਆ ਥਾਂ ਤਾਂ ਮੈਂ, ਫਿਰ ਉਹ ਕਹਿੰਦੇ ਤੁਹਾਨੂੰ ਕੋਈ ਬਿਜਲੀਆਂ ਲਾਉਣੀਆਂ ਪੈਣਗੀਆਂ ਸਾਰੇ ਸਰੀਰ 'ਤੇ, ਸ਼ਾਰਟ ਕਰਨੀ ਪਊਗੀ, ਉਹ ਦਵਾਈ ਲਾਉਣੀ ਪਊਗੀ, ਪਰ ਉਹਦੇ ਨਾਲ ਮੈਂ ਉਹ ਕਰਵਾਇਆ ਨਹੀਂ ਗਾ। ਤਾਂ ਮੈਂ ਐਲਰਜੀ ਦੀ ਦਵਾਈ ਖਾਂਦਾ ਇੱਕ ਗੋਲੀ ਰੋਜ਼, ਤਾਂ ਉਹਦੇ ਨਾਲ ਕੁਛ ਟਿੱਕੀ ਰਹਿੰਦੀ ਆ, ਪਰ ਫਿਰ ਜਦੋਂ ਵੀ ਕਿਤੇ ਨਾ ਕਿਤੇ ਹਰ ਇੱਕ ਥਾਂ ਖੁਰਕ ਹੋਣੀ ਸ਼ੁਰੂ ਹੋ ਜਾਂਦੀ ਹੈ। ਜੀ ਜੀ, ਸੁਣੋ ਜੀ, ਡਾਕਟਰ ਸਾਹਿਬ ਨੂੰ ਟੀਵੀ 'ਤੇ ਆਵਾਜ਼। ਤੁਸੀਂ ਘਬਰਾਓ ਨਾ ਜੀ, ਦੇਖੋ ਜਦੋਂ ਵੀ ਇਸ ਤਰ੍ਹਾਂ ਦੀ ਡਰਾਈ ਖਾਰਿਸ਼ ਹੁੰਦੀ ਹੈ, ਜਿਹਦੇ ਅੰਦਰ ਕਿ ਤੁਹਾਨੂੰ ਉਹਨਾਂ ਨੇ ਕਿਹਾ ਵੈ, ਮਤਲਬ ਉਹ ਕਰਦੇ ਕਿਨੇ ਕਿ ਉਹ ਨਰਵਸ ਨੂੰ ਤੁਹਾਡੀ ਜਿਹੜੀਆਂ ਨੇ ਨਾ ਨਰਵਸ ਓਵਰ ਸਟਿਮੂਲੇਟ ਹੋ ਗਈਆਂ ਹੁੰਦੀਆਂ ਨੇ। ਐਲੋਪੈਥੀ ਦੇ ਹਿਸਾਬ ਨਾਲ ਚੱਲੀਏ, ਆਯੁਰਵੇਦ ਦੇ ਹਿਸਾਬ ਨਾਲ ਅਗਰ ਆਪਾਂ ਚੱਲਦੇ ਹਾਂ ਔਰ ਆਪਾਂ ਖਾਰਿਸ਼ ਦੀ ਗੱਲ ਕਰਦੇ ਹਾਂ, ਤੇ ਦੋ ਚੀਜ਼ਾਂ ਸਭ ਤੋਂ ਵਧੀਆ ਫਾਇਦਾ ਕਰਦੀਆਂ, ਇਹਦੇ ਵਿੱਚ ਇੱਕ ਹਲਦੀ ਤੇ ਦੂਜਾ ਚਿਰੈਤਾ। ਜੀ, ਤੁਸੀਂ ਆਪਣੇ ਘਰ ਦੇ ਅੰਦਰ ਵੀ ਅਗਰ ਚਾਹੋ ਤੇ ਤਕਰੀਬਨ ਚਮਚ ਦਾ ਚੌਥਾ ਹਿੱਸਾ ਹਲਦੀ ਤੇ ਚਮਚ ਦਾ ਅੱਧਾ ਹਿੱਸਾ ਚਿਰੈਤਾ ਮਿਕਸ ਕਰੋ, ਮਿਕਸ ਕਰਕੇ ਤੁਸੀਂ ਇਹਨੂੰ ਸਵੇਰੇ ਤੇ ਸ਼ਾਮੀ ਖਾ ਸਕਦੇ ਹੋ। ਤੁਹਾਨੂੰ ਜੇ ਸਵਾਦ ਨਾ ਲੱਗੇ, ਇਹਦੇ 'ਚ ਮਾੜੀ ਜਿਹੀ ਸ਼ੱਕਰ ਪਾ ਲੈਣੀ ਹੈ, ਖਾਸ ਧਿਆਨ ਰੱਖਣਾ ਗੁੜ ਨਹੀਂ ਸ਼ੱਕਰ, ਤੁਸੀਂ ਇਹ ਚੀਜ਼ ਪਾ ਕੇ ਇਹਨੂੰ ਲੈ ਸਕਦੇ ਹੋ ਜੇ ਤੁਹਾਨੂੰ ਲੱਗੇ ਕਿ ਬਹੁਤ ਤੰਗ ਹੋ। ਤੇ ਇੱਕ ਦਵਾਈ ਆਉਂਦੀ ਹੈ ਜੀ ਜਿਹਦਾ ਨਾਮ ਹੈ ਗੋਲਡਨ ਸ਼ਾਵਰ ਕੈਪਸੂਲਸ, ਉਹਦੇ 'ਚ ਹਲਦੀ ਵੀ ਪਈ ਹੈ, ਚਿਰੈਤਾ ਵੀ ਪਿਆ ਹੋਇਆ, ਕੱਥਾ ਵੀ ਪਿਆ ਹੋਇਆ, ਅਮਲਤਾਸ ਪਿਆ ਹੋਇਆ, ਉਹ ਸਾਰੀਆਂ ਚੀਜ਼ਾਂ ਪਈਆਂ ਨੇ ਜਿਹੜੀਆਂ ਕਿ ਸੁੱਕੀ ਖਾਰਿਸ਼ ਨੂੰ ਬੜੀ ਜਲਦੀ ਕੰਟਰੋਲ ਕਰ ਸਕਦੀਆਂ ਨੇ। ਨਹਾਉਣ ਲੱਗਿਆ ਸਰੋਂ ਦਾ ਤੇਲ ਜ਼ਰੂਰ ਲਾਉਣਾ ਵੈ, ਇਹ ਧਿਆਨ ਰੱਖਣਾ ਵੈ ਕਿ ਤੁਹਾਨੂੰ ਕਬਜ਼ ਨਹੀਂ ਲੈਣੀ ਚਾਹੀਦੀ। ਅਗਰ ਕੌਂਸਟੀਪੇਸ਼ਨ ਹੈ ਮਾੜੀ ਜੀ ਵੀ, ਤਾਂ ਉਹ ਵੀ ਤੁਸੀਂ ਸਾਨੂੰ ਦੱਸਣਾ, ਤੁਹਾਡਾ ਨੰਬਰ ਵੀ ਆਇਆ ਵੈ, ਮੈਂ ਆਪਣੇ ਡਾਕਟਰਸ ਕੋਲ ਤੁਹਾਨੂੰ ਇੱਕ ਵਾਰੀ ਕਾਲ ਵੀ ਕਰਵਾਵਾਂਗਾ ਡਿਟੇਲ ਅਤੇ ਤੁਹਾਡੀ ਹਿਸਟਰੀ ਲੈਣ ਵਾਸਤੇ। ਜੀ, ਅਤੇ ਡਾਕਟਰ ਸਾਹਿਬ ਚਲੋ ਇਹਦੇ ਨਾਲ ਦੀ ਰਿਲੇਟਡ ਥੋੜ੍ਹਾ ਸਵਾਲ, ਜਿਹੜੀ ਹੁਣ ਤੁਸੀਂ ਦਵਾਈ ਦੱਸੀ ਹੈ ਜਿਹੜੀ ਹੈਗੀ ਹੈ ਆਯੁਰਵੇਦ ਵਿੱਚ, ਅਤੇ ਇਹ ਇਕੱਲੀ ਖੁਸ਼ਕ ਖੁਰਕ ਵਾਸਤੇ ਹੀ ਆ ਜਾਂ ਕਿਸੇ ਦੇ ਧੱਫੜ ਧੁੱਫੜ ਪੈਂਦੇ ਆ ਜਾਂ ਕੁਛ ਹੋਰ ਤਰ੍ਹਾਂ ਦੀ ਐਲਰਜੀ ਹੈਗੀ ਆ ਉਹਦੇ ਵਾਸਤੇ ਵੀ ਇਹ ਲੈ ਸਕਦੇ? ਇਹ ਦੋ ਤਿੰਨ ਚੀਜ਼ਾਂ 'ਚ ਜੱਗੀ ਜੀ ਫਾਇਦਾ ਕਰਦੀ ਹੈ। ਦੇਖੋ, ਸਭ ਤੋਂ ਵੱਧ ਜਿਹੜੇ ਕਾਮਨ ਕੇਸਿਸ ਸਾਡੇ ਕੋਲ US ਤੋਂ ਆਉਂਦੇ ਨੇ, ਆਉਂਦੇ ਨੇ ਸੋਰਾਇਸਿਸ ਦੇ ਜੀ। ਸੋਰਾਇਸਿਸ ਬਹੁਤ ਕਾਮਨ ਹੈ ਕੇਸਿਸ ਉੱਥੋਂ ਆਉਂਦੇ ਨੇ, ਖਾਸ ਤੌਰ 'ਤੇ ਜਿਹੜਾ ਇਹਦੇ 'ਚ ਅਮਲਤਾਸ ਪਾਇਆ ਆਪਾਂ, ਆਰਗਵਦ ਪਾਇਆ, ਉਹਨੂੰ ਰਾਜ ਵਰਿਕਸ਼ ਕਹਿੰਦੇ ਨੇ, ਗੋਲਡਨ ਸ਼ਾਵਰ ਟ੍ਰੀ ਵੀ ਕਹਿੰਦੇ ਨੇ, ਪੀਲੇ ਫੁੱਲ ਲੱਗਦੇ ਨੇ ਉਹਦੇ ਉੱਪਰ ਅਤੇ ਲੰਬੀਆਂ ਲੰਬੀਆਂ ਫਲੀਆਂ ਅਮਲਤਾਸ ਦੀਆਂ ਲੱਗਦੀਆਂ, ਇੰਡੀਆ 'ਚ ਵੀ ਸਭ ਜਗ੍ਹਾ 'ਤੇ ਆਮ ਹੈ ਦੇਖਿਆ ਜਾਂਦਾ ਪੇੜ ਦਾ, ਇਹ ਬੜਾ ਹੀ ਵਧੀਆ ਕੰਮ ਕਰਦਾ ਵੈ ਜੀ ਬੰਦੇ ਨੂੰ ਜੇ ਸੋਰਾਇਸਿਸ ਹੈ ਅਤੇ ਉਹਨੂੰ ਠੀਕ ਕਰਨ ਨੂੰ। ਦੂਸਰਾ ਜਿਹਨੂੰ ਸ਼ੀਤ ਪਿੱਤ ਕਹਿੰਦੇ ਆਪਾਂ, ਉਦਰਦ ਕਹਿੰਦੇ ਆਪਾਂ, ਛਪਾਕੀ ਜਿਹਨੂੰ ਕਹਿ ਦਿੰਦੇ ਆਮ ਭਾਸ਼ਾ ਦੇ ਅੰਦਰ, ਛਪਾਕੀ ਦੇ ਅੰਦਰ ਵੀ ਗੋਲਡਨ ਸ਼ਾਵਰ ਕੈਪਸੂਲ ਅਤੇ ਨਾਲ ਗੇਰੂ, ਗੇਰੂ ਆਮ ਮਿਲ ਜਾਂਦਾ ਵੈ, ਗੇਰੂ ਦਾ ਚਮਚ ਦਾ ਅੱਠਵਾਂ ਹਿੱਸਾ ਸ਼ਹਿਦ ਨਾਲ ਸਵੇਰੇ ਸ਼ਾਮੀ ਚਟਾਉਣਾ ਹੁੰਦਾ ਵੈ ਅਤੇ ਨਾਲ ਗੋਲਡਨ ਸ਼ਾਵਰ ਕੈਪਸੂਲ ਖਵਾਉਣੇ ਹੁੰਦੇ ਨੇ। ਉਹਦੇ ਨਾਲ ਜੇ ਕਿਸੇ ਨੂੰ ਛਪਾਕੀ ਸ਼ੀਤ ਪਿੱਤ ਹੋ ਰਹੀ ਹੈ, ਕਿਉਂਕਿ ਐਲੋਪੈਥੀ 'ਚ ਉਹਨੂੰ ਮੰਨਦੇ ਹੀ ਨਹੀਂ ਜੱਗੀ ਜੀ, ਮੇਰੇ ਕੋਲ ਪੇਸ਼ੈਂਟਸ ਆਉਂਦੇ ਨੇ ਛਪਾਕੀ ਦੇ, ਦੋਵਾਂ ਤਿੰਨਾਂ ਦਿਨਾਂ 'ਚ ਠੀਕ ਕਰ ਲਈਦੇ ਨੇ, ਜਦਕਿ ਜਦੋਂ ਮੈਂ ਦੇਖਦਾ ਵਾਂ ਕਿ ਖਾਂਦੇ ਕੀ ਪਏ ਸੀ, ਕੋਈ ਉਹਦੇ 'ਚ ਐਨਾ ਇੰਜੈਕਸ਼ਨ ਲਗਾ ਰਿਹਾ, ਕੋਈ ਕੁਛ ਕਰਵਾ ਰਿਹਾ ਜੀ। ਛਪਾਕੀ ਦੀ ਤੁਸੀਂ ਗੱਲ ਕਰ ਰਹੇ ਹੋ ਜੀ? ਜੀ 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 ਜੀ, ਠੀਕ ਹੈ। ਅਤੇ ਆਪਾਂ ਜਿਹੜਾ ਇਹ ਪਿੱਛੇ ਫਿਰ ਚੱਲਦੇ ਹਾਂ, ਡਾਇਬਟੀਜ਼ ਵਾਲੇ ਕਾਲ ਲੈ ਲਈਏ ਪਹਿਲਾਂ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਨਰ ਹੋ ਜੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਤੁਸੀਂ ਜੱਗੀ ਵੀਰ ਜੀ ਬੋਲ ਰਹੇ ਹੋ? ਜੀ, ਮੈਂ ਜਗਤਾਰ ਜੱਗੀ ਬੋਲ ਰਿਹਾ ਜੀ, ਅਤੇ ਡਾਕਟਰ ਸਾਹਿਬ ਨਾਲ ਹੈਗੇ ਨੇ।
हाँ जी हाँ जी, मैं गल करनी थी डॉक्टर साहब जी ना जी। मैं जसवीर बोल रही हूँ। मैं एक दो बारी अगे थानू फोन किया सीगा, रविंदर यार वीर जी उन्होंने पुछने का ना। हाँ जी हाँ जी हाँ जी बिल्कुल। मैं वीर जी उन्हां नाल डॉक्टर जी नाल गल करनी आ कि मैं ना मेरियां लत्तां बहुत दर्द करदियां। लत्तां दर्द करदियां जी, कोई खास जगह जां सारियां पूरियां उपरों थले तक? हाँ जी उपरों थले तक, क्योंकि मैं मसाज वाले कोल जांदी आ ते ओह कहंदे तेरे मसल बहुत कमजोर हो गए वा। मेरे ग्लूकोज लगा सी, 2 साल हो गए इंडिया जाके। अच्छा जी, ते ओहदे नाल ज्यादा कम खराब होया मेरा जी। डॉक्टर साहब पूछना चाहते कोई अगर लत्तां दर्द जी, अगर लत्तां दर्द कर रही हाँ जी और पहले ग्लूकोज लग गया उस तो बाद जो जी लत्तां दर्द ने शुरू हुई हैं, तो उस केस च एक तो मैं चाहवागा कि तुसी तिल दे तेल च लसन साड़ के रख लो, लसन नु चंगी तरह भुन लेना। तिल दे तेल च भुने हुए लसन लड़ा तिल का तेल है तुसी सैपरेट कर लेना, मैं मालिश तुसी उहदी करिया करनी है। दूजा रसोन खीर पाक लसन दा, देखण च तुहानू अजीब लगेगा कि लसन दी भी कोई खीर बना सकदा, लसन दी ही इक खीर बनदी है दुध दे अंदर जी। साढ़े तुसी जिहड़ा नंबर आ रहा इहदे उप्पर इहदी डिटेल भी लै सकदे हो, किस तरह खीर बनाई दी है लसन वाली। रसोन खीर पाक यह तुसी इस्तेमाल करना शुरू करो सवेरे ते शाम, तुसी देखोगे एक ते न्यूरोपैथी उह ठीक करदा वा, दूसरा जो भी ग्लूकोज वगैरह या कोई ऐसी चीज लगन तो बाद अगर दर्दा शुरू हुई है तो रसोन खीर पाक उन्हें करीबन महीना अगर आप यूज कर लें तो दर्द को काफ़ी घटा दे जी। तो दोनों चीज़ा तुसी स्टार्ट। जसवीर जी तुहानू कॉल नंबर आ रहा होना जां कॉल कर लेंगे, डिटेल दे समझा देंगे। तुहाडा बहुत धन्यवाद, बहुत मेहरबानी, बहुत मेहरबानी। तो डॉक्टर साहब एक ब्रेक का समा हो गया, वैसे ब्रेक से जाने तो पहले आप मैडिकल वो वाल डायबिटीज वाल फिर चलते हैं। एक बहुत सारे लोग ये कहते हैं भी जी जो असं इतने गए विस्कॉन्सिन पैंदा इतने, उन्हें सवेरे शूगर चैक की थी। तो शूगर 120 आई तो उन्हें वाह सारी मिठाई खा ली उपर दी, कहिंदा शूगर तो ठीक है, ये की ठीक है? ये बिल्कुल नहीं जगी जी। देखो 120-110 अगर साड़ी शूगर अक्सर आ रही है इहदा मतलब है वे कि वी आर ऑलरेडी ऑन बॉर्डर लाइन, आप ऑलरेडी बॉर्डर लाइन के उपर। और अदरवाइज भी देखो मिठाई खाना माड़ा नहीं है, लेकिन ज्यादा सारी मिठाई खाना माड़ा। रब ने जिन्हिया चीजा कुदरत ने दित्तियां इंसान के हथी बनवाइया सारियां है तो टेस्ट करन वास्ते, लेकिन मिठाई मिठा टेस्ट करन जोगा वे, स्वाद वास्ते नहीं माड़ा वे। जो ढिड भरन लग पैने आप फिर बहुत माड़ा। असी भी उत्थे सीगे ते इंडिया तो कोई बंदा उन्हां दा आया सी लैके आया तो सानू भी जोर पाई गया खाओ खाओ, असी कहा जी शुगर तुहाडी चैक कीती है साडी नहीं चैक कीती, इस करके सानू तुसी माफ करो। एक डॉक्टर साहब ब्रेक लैंदे आ, ब्रेक तो फिर असी इस तरह जिहड़ियां गल्लां बातां जारी रखांगे जी। बहुत वधिया गल चल रही है, नाल दी नाल सवाल साडे दर्शक भी जे करना चाहुण कॉल करके कर सकते ने, कोई भी सवाल देने दे हो। डॉक्टर साहब इस तरह तुसी साडे नाल जुड़े हो, डॉक्टर साहब नाल ने डॉक्टर नवदीप शर्मा, तुसी भी कोई सवाल करना चाहते हो तो उन्होंने कर सकते हो। फिलहाल ब्रेक लैंदे आ, देखते रहो जस पंजाब। हाजर है जी, एक बार फिर अज का हुण प्रोग्राम जो चल रहा है वो असी सेहत की गल कर रहे हैं। सेहत संबंधी तुहाडा कोई भी सवाल होवे डॉक्टर साहब नूं कर सकते हो, जरूरी नहीं कि असी जो डॉक्टर साहब नाल गल कर ली तो उसके बाद दवाई भी कंपलसरी है, कंपलसरी नहीं है दवाई, तुसी देख के पुछ के मगरों सलाह सलूह करके डॉक्टर साहब ना तो घर दिया ना तो फिर दवाई लो। तो फिलहाल सवाल तुसी जिहड़ा सानू कर सकते हो स्क्रीन के उपर नंबर आ रहा जी। डॉक्टर साहब एक बार फिर स्वागत है जी। तो एक चीज़ होर जी देखी डॉक्टर साहब, ये सी कि अक्सर देखिया कि लोग जोड़े है डॉक्टर है तो शुगर घटती नहीं हैगी, जे असी अज तो अमेरिका की गल करते प्राइमरी डॉक्टर जोड़े है घटी नहीं हैगी तो मात्रा वधा दें दवाई की, जिमें पहला 500 mg की है तो 1000 mg की कर दे, वो कि जायज है? देखो एक जनरल ट्रेंड जगी जी बन गया वै कि शुरुआत से गोलियां की डोजेज वधाई जाती है, फिर गोलियां की डोजेज तो बाद चो बंदे नूं इंसुलिन दे इंजैक्शन से लै आंदा जांदा वै, इंसुलिन दे इंजैक्शन तो बाद भी अगे उहदी भी टाइप जिहड़ी है अलग अलग टाइप्स दे इंजैक्शन ने, तो टाइप चेंज करतियां जांदियां ने और जायज़ नहीं है। और एलोपैथी च ट्रेंड यही है, क्योंकि कारण फिर उही है कि आपां व्यक्ति नूं मरीज नूं इह नहीं दस रहे कि भी इन्हां चीज़ां दा तुसीं पालन करो तो तुहाडी शुगर जिहड़ी है इन्नियां ही दवाइयां नाल घट जाएगी या दवाइया घटनगियां। आपां उहदी जगह ते उहनूं कह रहे जी तुसीं जो मर्जी करो, दवाई आपां वधाई जांदे आ ते आपां दवाइयां दे सिर दे उपर जिहड़ी तुहाडी शुगर घटा लवांगे। ते तुसीं उहने इक बड़ी वधिया गल कीती सी। हाँ जी कॉल ਲਾਲੀ ਜੀ ਬਿਲਕੁਲ ਬਿਲਕੁਲ ਪਹਿਲੇ ਕਾਲ ਲੈਣਾ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਣੇ ਰਹੋ ਜੀ 206 ਰੇਡੀਓ ਕੋਡ।
ਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਹੋ ਜੀ, ਕੀ ਕਹਿਣਾ ਚਾਹੁੰਦੇ ਜੀ ਡਾਕਟਰ ਸਾਹਿਬ ਨੂੰ? ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਾਲ ਲੱਗ ਗਈ ਹੈ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ, 206 ਏਰੀਆ ਕੋਡ। ਹੈਲੋ, ਦੁਬਾਰਾ ਟਰਾਈ ਕਰਦੇ ਜੀ, ਕਾਲ ਮੈਂ ਹੋਲਡ ਕਰਦੀ। ਅਤੇ ਅੱਛਾ ਡਾਕਟਰ ਸਾਹਿਬ, ਇੱਕ ਇਹ ਵੀ ਦੇਖਣ ਦੇ ਵਿੱਚ ਆਇਆ ਸੀ, ਉਹ ਕਹਿੰਦੇ ਜੀ ਤੁਸੀਂ ਮਿੱਠੀ ਚਾਹ 'ਚ ਮਿੱਠਾ ਨਾ ਪਾਓ। ਤਾਂ ਅਗਲਾ ਕਹਿੰਦੇ ਜੀ ਮੈਂ ਤਾਂ ਖੰਡ ਪਾਉਂਦਾ ਹੀ ਨਹੀਂ, ਗੁੜ ਪਾਉਂਦਾ ਮੈਂ ਤਾਂ। ਦੇਖੋ ਜੀ, ਗੁੜ ਖੰਡ ਰਿਐਲਿਟੀ ਐਵੇਂ ਕਿ ਭਰਾ ਭੈਣ ਨੇ। ਅੱਛਾ ਜੀ, ਅਗਰ ਆਪਾਂ ਇਹਨਾਂ ਦੇ ਗਲਾਈਕੇਮਿਕ ਇੰਡੈਕਸ ਦੀ ਗੱਲ ਕਰੀਏ, ਡੈਫੀਨੇਟਲੀ ਸ਼ੂਗਰ 100% ਨੁਕਸਾਨ ਕਰਦੀ ਹੈ ਅਤੇ ਗੁੜ 80% ਕਰਦਾ, 20 ਕੁ ਪੈਸੇ ਘੱਟ ਕਰਦਾ ਵੈ, ਬਟ ਅਦਰਵਾਈਜ਼ ਉਹ ਵੀ ਪੂਰਾ ਨੁਕਸਾਨਦਾਇਕ ਜੀ। ਮਤਲਬ ਗੱਲ ਬਰਾਬਰ ਹੀ ਹੈ। ਬਿਲਕੁਲ ਜੀ ਬਿਲਕੁਲ, ਇਹ ਮੇਰਾ ਇਹ ਮੇਰਾ ਆਪਣਾ ਸਵਾਲ ਸੀ। ਮੈਂ ਤਾਂ ਗੁੜ ਪਾਉਣਾ ਜੀ, ਮੇਰੀ ਸ਼ੂਗਰ ਵਧਣੀ ਨਹੀਂ ਚਾਹੀਦੀ। ਅੱਛਾ ਠੀਕ ਹੈ, ਵਧੀਆ ਜਵਾਬ ਤਾਂ। ਚਲੋ ਮੈਂ ਕਾਲਾਂ ਲੈ ਲਈ ਜੀ ਆਪਾਂ ਇੱਕਦੋਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ ਜੀ, ਦੁਬਾਰਾ ਮੈਂ ਕਾਲ ਲੈ ਰਿਹਾ ਤੁਹਾਡੀ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ ਜੀ, ਤੁਸੀਂ ਕੌਣ ਬੋਲਦੇ ਜੀ? ਸਵਾਲ ਹੈ। ਹਾਂਜੀ, ਮੈਂ ਅਮਰਜੀਤ ਬੋਲਦਾ ਜੀ। ਅਮਰਜੀਤ ਜੀ, ਟੀਵੀ ਦੀ ਆਵਾਜ਼ ਘੱਟ ਕਰੋ ਜੀ, ਤਾਂ ਗੱਲ ਬਣਨੀ ਆਪਣੀ। ਹਾਂ, ਟੀਵੀ ਦੀ ਆਵਾਜ਼ ਘੱਟ ਕਰੋ। ਹਾਂਜੀ, ਹੁਣ ਸਵਾਲ। ਹਾਂਜੀ ਹਾਂਜੀ, ਉਹ ਜਿਹੜਾ ਚਰੈਤਾ ਦੱਸਿਆ ਨਾ ਖਾਜ ਵਾਸਤੇ, ਵੀ ਉਹ ਕਿੱਥੋਂ ਮਿਲੂਗਾ? ਹਾਂਜੀ ਡਾਕਟਰ ਸਾਹਿਬ, ਚਰੈਤਾ ਤੁਸੀਂ ਦੱਸਿਆ ਨਾ। ਹਾਂ, ਵੈਸੇ ਇੰਡੀਅਨ ਸਟੋਰਸ ਅਵੇਲੇਬਲ ਹੈ, ਉਹ ਇੱਥੋਂ ਕਿੱਥੋਂ ਮਿਲੂਗਾ? ਚਰੈਤਾ ਅਦਰਵਾਈਜ਼ ਇੰਡੀਅਨ ਸਟੋਰਸ ਤੋਂ ਮਿਲ ਜਾਏਗਾ, ਅਗਰ ਨਹੀਂ ਮਿਲ ਪਾਉਂਦਾ ਤੁਹਾਨੂੰ ਤੇ ਜਿਹੜੇ ਸਾਡੇ ਵੈਦ ਰਜੀਵ ਸੇਠੀ ਜੀ ਨੇ ਨਹੀਂ। ਹੈਲੋ, ਹਾਂਜੀ ਹਾਂਜੀ, ਉਹ ਕਹਿੰਦੇ ਜੀ ਇੰਡੀਆ ਸਟੋਰ ਤੋਂ ਮਿਲ ਜਾਏਗਾ ਕਿਸੇ ਤੋਂ ਵੀ, ਜੇ ਨਹੀਂ ਮਿਲੇਗਾ ਤੇ ਫਿਰ ਤੁਹਾਨੂੰ ਨੰਬਰ ਸਕਰੀਨ ਤੇ ਆ ਰਿਹਾ, ਜੇ ਤੁਹਾਨੂੰ ਕਾਲ ਕਰ ਲੈਣਗੇ ਤੇ ਨਿਊਯਾਰਕ ਤੇ ਇਹਨਾਂ ਦਾ ਹੈਗਾ, ਉੱਥੋਂ ਭੇਜ ਦੇਣਗੇ ਤੁਹਾਨੂੰ। ਅੱਛਾ, ਮਿਹਰਬਾਨੀ ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਆਉਂਦੇ ਰਹੋ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਜੀ ਸਰ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ ਜੀ? ਮੈਂ ਕਦਾਸ ਬੋਲ ਰਿਹਾ। ਹਾਂਜੀ ਸਰ, ਤੇ ਮੈਂ ਡਾਕਟਰ ਨੂੰ ਪੁੱਛਣਾ ਵੀ ਸ਼ੂਗਰ ਐਕਚੁਅਲੀ ਕਿੰਨੀ ਚਾਹੀਦੀ ਫਾਸਟਿੰਗ ਤੇ ਕਿੰਨੀ ਚਾਹੀਦੀ ਮੰਨ ਕੇ ਬਾਅਦ ਵਿੱਚ ਖਾਣਾ ਖਾਣ ਤੋਂ ਬਾਅਦ? ਹਾਂਜੀ, ਖਾਣਾ ਖਾਣ ਤੋਂ ਬਾਅਦ ਜੀ। ਡਾਕਟਰ ਸਾਹਿਬ, ਫਾਸਟਿੰਗ ਕਿੰਨੀ ਮੈਕਸਿਮਮ ਨਾ ਕੰਮ ਚੱਲ ਸਕਦਾ? ਦੇਖੋ, ਫਾਸਟਿੰਗ ਬਲੱਡ ਸ਼ੂਗਰ ਜਿਹੜੀ ਹੈ ਸਾਡੀ, ਜੇ 100 ਤੋਂ 110 ਦੇ ਵਿੱਚ ਰਹਿ ਰਹੀ ਹੈ, ਅਗਰ ਆਪਾਂ ਨੋਨ ਡਾਇਬਟਿਕ ਆ, ਦੇਖੋ ਦੋ ਅਲੱਗ ਅਲੱਗ ਚੀਜ਼ਾਂ ਵਾ, ਇੱਕ ਹੈ ਕਿ ਆਪਾਂ ਨੂੰ ਸ਼ੂਗਰ ਹੋ ਚੁੱਕੀ ਹੈ, ਹੁਣ ਜੇ ਸ਼ੂਗਰ ਹੋ ਚੁੱਕੀ ਹੈ ਤੇ ਆਪਾਂ ਇਹ ਨਹੀਂ ਕਰਨਾ ਕਿ ਆਪਾਂ ਹੁਣ 80 ਦੇ ਪਿੱਛੇ ਭੱਜੀਏ ਕਿ ਸਾਡੀ 80 ਹੋ ਜਾਏ, 90 ਹੋ ਜਾਏ। ਜੇ ਸ਼ੂਗਰ ਹੋ ਚੁੱਕੀ ਹੈ, ਆਪਾਂ 140 ਤੋਂ ਥੱਲੇ ਮੇਨਟੇਨ ਕਰ ਲਈਏ ਅਗਰ ਆਪਣੀ ਫਾਸਟਿੰਗ, ਤੇ ਆਪਾਂ ਸੇਫ ਹਾਂ। ਬਟ ਅਗਰ ਸਾਨੂੰ ਸ਼ੂਗਰ ਨਹੀਂ ਹੈ ਪਰ ਆਪਾਂ ਇੱਕ ਨੋਨ ਡਾਇਬਟਿਕ ਪਰਸਨ ਆ, ਫਿਰ ਸਾਡੀ ਸ਼ੂਗਰ ਜੇ ਲਗਾਤਾਰ ਆਪਾਂ ਦੇਖਦੇ ਹਾਂ ਤੇ ਸਾਨੂੰ ਲੱਗਦਾ ਵਾ ਕਿ 110 ਜੀ। ਡਾਕਟਰ ਸਾਹਿਬ, ਤੁਹਾਡਾ ਕੈਮਰਾ ਫਿਰ ਫ੍ਰੀਜ਼ ਹੋ ਗਿਆ, ਅਤੇ ਟੀ ਵੀ 'ਤੇ ਸੁਣੋ ਜੀ ਆਵਾਜ਼ ਡਾਕਟਰ ਸਾਹਿਬ ਦੀ ਗੱਲ ਅਗਲੀ ਜਿਹੜੀ ਹੈਗੀ ਹੈ। ਅਤੇ ਹਾਂਜੀ ਡਾਕਟਰ ਸਾਹਿਬ ਜੀ, ਡਾਕਟਰ ਸਾਹਿਬ ਆ ਰਹੀ ਆਵਾਜ਼ ਤੁਹਾਨੂੰ? ਮੇਰੇ ਖਿਆਲ ਡਾਕਟਰ ਸਾਹਿਬ ਦਾ ਕੈਮਰਾ ਫ੍ਰੀਜ਼ ਹੋ ਗਿਆ ਜੀ, ਇੰਡੀਆ ਦੇ ਵਿੱਚ ਥੋੜ੍ਹਾ ਇੰਟਰਨੈਟ ਆ ਗਈ ਜੀ ਫਿਰ ਆਵਾਜ਼। ਜੱਗੀ ਜੀ? ਜੀ ਜੀ ਜੀ, ਜੱਗੀ ਜੀ। ਹਾਂਜੀ ਹਾਂਜੀ ਹਾਂਜੀ, ਮੈਂ ਕਿਹਾ ਆਪਣਾ ਮੈਂ ਤਾਂ ਫਿਰ ਲੱਗਿਆ ਸੀ ਕਰਨ ਕੈਮਰਾ ਸ਼ਿਫਟ, ਮੈਂ ਕਿਹਾ ਬ੍ਰੇਕ ਲੈ ਲੈਂਦੇ ਹਾਂ ਅਤੇ ਕਾਲ ਲੈ ਲੈਂਦੇ ਜੀ ਹੋਰ ਇੱਕ ਅੱਧੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ ਜੀ। ਹਾਂਜੀ ਸਤਿ ਸ਼੍ਰੀ ਅਕਾਲ, ਮੈਂ ਆਪਣੇ ਡਾਕਟਰ ਸਾਹਿਬ ਨੂੰ ਪੁੱਛਣਾ ਵਾ ਖੰਘ ਵਾਸਤੇ, ਖੰਘ ਨਹੀਂ ਹਟਦੀ, ਗਾਲ ਖੁਸ਼ਕ ਜਿਹਾ ਹੋਇਆ ਹੁੰਦਾ ਵਾ ਤੇ ਖੜਕਰੀ ਵੀ ਆ ਕੇ ਖੰਘ ਆਉਂਦੀ ਆ। ਅੱਛਾ ਜੀ, ਦਵਾਈਆਂ ਵੀ ਖਾਂਦੀ ਆ ਮਾਂ ਤੇ ਮਲੱਠੀ ਮਨੁਕਸ਼ਾ ਮਨੁਕਸ਼ਾ ਵੀ ਰਿੰਦ ਕੇ ਪੀਤਾ, ਆਰਾਮ ਹੀ ਨਹੀਂ ਆਉਂਦਾ ਜੀ। ਡਾਕਟਰ ਸਾਹਿਬ ਪੁੱਛਣਾ ਚਾਹੁੰਦੇ ਕੁਛ? ਨਹੀਂ ਜੀ, ਬਿਲਕੁਲ ਜਿਸ ਤਰ੍ਹਾਂ ਤੁਸੀਂ ਦੱਸਿਆ। ਸੁਣੋ ਜੀ, ਇੱਕ ਮਿੰਟ ਰੱਖੋ ਜੀ, ਟੀਵੀ ਤੇ ਸੁਣੋ ਜੀ ਡਾਕਟਰ ਸਾਹਿਬ ਕੋਲੋਂ ਬਾਕੀ ਗੱਲ ਜਿਹੜੀ ਹੈਗੀ। ਹਾਂਜੀ ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਸੁੱਕੀ ਖੰਘ ਕਹੀ ਹੈ ਨਾ ਜੀ, ਦੇਖੋ ਖੰਘ ਦੋ ਤਰ੍ਹਾਂ ਦੀ ਹੈ, ਇੱਕ ਰੇਸ਼ੇ ਬਲਗਮ ਦੇ ਨਾਲ ਆਉਣ ਵਾਲੀ ਖੰਘ ਜਿਹੜੀ ਅਕਸਰ ਜਦੋਂ ਆਪਾਂ ਦਵਾਈਆਂ ਖਾਂਦੇ ਹਾਂ, ਚਾਹੇ ਐਲੋਪੈਥੀ 'ਚ ਖਾਈਏ ਚਾਹੇ ਆਯੁਰਵੇਦ 'ਚ ਖਾਈਏ, ਸਾਡਾ ਰੇਸ਼ਾ ਸੁਕਾ ਦਿੱਤਾ ਜਾਂਦਾ ਤੇ ਸਾਡੀ ਖੰਘ ਜਿਹੜੀ ਆ ਉਹ ਘੱਟ ਜਾਂਦੀ ਹੈ ਜੀ। ਦੂਜੀ ਹੁੰਦੀ ਹੈ ਸੁੱਕੀ ਖੰਘ, ਸੁੱਕੀ ਖੰਘ ਜਿਹੜੀ ਹੈ ਨਾ ਗਲੇ ਤੋਂ ਉੱਠਦੀ ਹੈ, ਅਕਸਰ ਲੰਗਸ ਤੋਂ ਨਹੀਂ ਉੱਠਦੀ, ਇਹਦੇ 'ਚ ਸਾਡਾ ਜਿਹੜਾ ਲੇਰਿੰਗਸ ਹੈ ਉਹ ਜਿਹੜਾ ਵੈ ਇਨਫਲੇਮਡ ਹੁੰਦਾ ਵੈ, ਔਰ ਇਹੀ ਕਾਰਨ ਹੈ ਕਿ ਇਹ ਨੋਰਮਲ ਬਨਫਸ਼ੇ ਨਾਲ ਜਾਂ ਕਿਸੇ ਵੀ ਐਸੀ ਚੀਜ਼ ਨਾਲ ਠੀਕ ਨਹੀਂ ਹੁੰਦੀ। ਇਹਦੇ 'ਚ ਕੰਕੋਲ, ਇੱਕ ਖਾਸ ਜੜੀ ਬੂਟੀ ਆਉਂਦੀ ਜਿਹਨੂੰ ਕਹਿੰਦੇ ਕੰਕੋਲ, ਕੰਕੋਲ ਜਿਹੜਾ ਵੈ ਉਹਦੀ ਫਾਰਮੂਲੇਸ਼ਨ ਇਸ ਕੇਸ 'ਚ ਜਿਹੜੀਆਂ ਨੇ ਉਹ ਦੇਣੀਆਂ ਪੈਂਦੀਆਂ ਨੇ,
ਇੱਕ ਵਾਰੀ ਤੁਸੀਂ ਕੀ ਹੁਣ ਤੀਕਨ ਟਰਾਈ ਕਰ ਚੁੱਕੇ ਹੋ, ਮੇਰੇ ਡਾਕਟਰਸ ਤੁਹਾਨੂੰ ਪੁੱਛਣਗੇ। ਰਾਤੀ ਰੋਜ਼ ਸੌਣ ਲੱਗਿਆ ਤੁਸੀਂ ਰਿਫਾਇੰਡ ਅੰਦਰ ਨਮਕ ਪਾ ਕੇ ਆਪਣੇ ਗਲੇ ਦੇ ਉੱਪਰ ਮਾਲਿਸ਼ ਕਰਕੇ ਸੋਣਾ ਕਰਨਾ ਜੀ। ਇੱਕ ਚੀਜ਼ ਤਾਂ ਤੁਸੀਂ ਇਹ ਧਿਆਨ ਰੱਖੋ, ਦੂਸਰਾ ਮੁਲੱਠੀ ਤੁਹਾਡੇ ਵਾਸਤੇ ਬਹੁਤ ਚੰਗੀ ਹੈ। ਕੰਕੋਲ ਤੁਹਾਨੂੰ ਥੋੜ੍ਹੀ ਈਜ਼ੀਲੀ ਮਿਲੇਗਾ ਨਹੀਂ, ਕੋਸ਼ਿਸ਼ ਮੈਂ ਕਰਾਂਗਾ ਕਿ ਕੰਕੋਲ ਜਿਹੜਾ ਵਾ ਉਹ ਮੈਂ ਆਪਣੀ ਟੀਮ ਨੂੰ ਕਹਾਂ ਕਿ ਤੁਹਾਨੂੰ ਅਰੇਂਜ ਕਰਵਾ ਜੀ। ਡਾਕਟਰ ਸਾਹਿਬ ਕਾਲਾਂ ਕਾਫੀ ਆ ਰਹੀਆਂ ਜੀ, ਕਾਲਾਂ ਸੋ ਅਸੀਂ ਨਾਲ ਨਾਲ ਮੈਂ ਹੋਲਡ ਵੀ ਕਰਾਂ ਜੀ ਅਤੇ ਨਾਲ ਨਾਲ ਗੱਲ ਵੀ ਕਰ ਲਈਏ ਜੀ। ਐਸੀ ਅਗਲੀ ਕਾਲ। ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਹੋ ਜੀ? ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਕੀ ਪੁੱਛਣਾ ਚਾਹੁੰਦੇ ਜੀ? ਹਾਂਜੀ ਡਾਕਟਰ ਸਾਹਿਬ, ਤੋਂ ਮੈਨੂੰ ਇੱਕ ਸਵਾਲ ਸੀਗਾ ਆਪਣੀ ਬੇਟੀ ਬਾਰੇ। ਉਹਦੇ ਜ਼ਿਆਦਾ ਖਾਰਿਸ਼ ਬਹੁਤ ਹੋ ਰਹੀ ਹੈ, ਰੈਸ਼ ਜਿੱਦਾਂ ਸਾਰੇ ਬਾਡੀ ਦੇ ਉੱਪਰ, ਅਤੇ ਰੈਡਨੈਸ ਹੁੰਦੀ ਹੈ ਅਤੇ ਸਕਿਨ ਵੀ ਉਤਰਦੀ ਆ। ਅੱਛਾ ਜੀ, ਕਿੰਨੀ ਏਜ ਹੈ ਜੀ? ਹਾਂਜੀ, ਅਤੇ ਤੁਸੀਂ ਹਾਂਜੀ ਤੁਸੀਂ ਜਿਹੜਾ ਕੈਪਸੂਲ ਦੱਸੇ ਸੀਗੇ ਉਹ ਮਤਲਬ ਇਹ 17 ਈਅਰ ਓਲਡ ਹੈ, ਖਾ ਸਕਦੀ ਆ? ਜੀ ਡਾਕਟਰ ਸਾਹਿਬ ਦੱਸੋ ਜੀ, ਜਵਾਬ ਦਿਓ ਜੀ। ਡਾਕਟਰ ਸਾਹਿਬ, ਡਾਕਟਰ ਸਾਹਿਬ ਜੀ ਮੇਰੇ ਖਿਆਲ ਫਿਰ ਤੁਸੀਂ ਭੈਣ ਜੀ ਸੁਣੋ, ਫੋਨ 'ਤੇ ਸੁਣੋ ਜੀ ਆਪਣਾ ਟੀ ਵੀ 'ਤੇ ਜੀ। ਡਾਕਟਰ ਸਾਹਿਬ ਤੁਹਾਡਾ ਫਿਰ ਫੋਨ ਹੋ ਗਿਆ ਆਪਣਾ ਹੋਲਡ ਹੋ ਗਿਆ ਜੀ। ਜੀ ਜੱਗੀ ਜੀ, ਐਕਚੁਲੀ ਥੋੜ੍ਹਾ ਜਿਹਾ ਮੈਨੂੰ ਲੱਗਦਾ ਇੰਟਰਨੈਟ ਇਸ਼ੂਸ ਕਰ ਰਿਹਾ ਵਾ। ਇਹ ਦੇਖੋ ਜੀ, ਉਹ ਆਪਣੇ ਹੁਣ ਕਾਫੀ ਕਾਲਾਂ ਵੀ ਕਾਫੀ ਪਈਆਂ ਸੀ ਅਤੇ ਜੀ ਡਾਕਟਰ ਸਾਹਿਬ ਅਗਲੀ ਕਾਲ ਲੈ ਲਈਏ ਫਟਾਫਟ। ਜੀ ਜੀ ਬਿਲਕੁਲ, ਇਹਨਾਂ ਨੇ ਪੁੱਛਣਾ ਸਵਾਲ ਸੁਣ ਲਿਆ ਤੁਸੀਂ, ਇਹਨਾਂ ਦੀ ਬੇਟੀ 17 ਸਾਲ ਦੀ ਹੈਗੀ ਓਲਡ, ਔਰ ਰੈਸ਼ ਪੈਂਦੇ ਨੇ ਸਰੀਰ ਦੇ ਉੱਪਰ ਖਾਰਸ਼ ਆ ਕੇ। ਦੁਬਾਰਾ ਪੁੱਛਣਾ ਚਾਹੁੰਦੇ ਹੋ? ਇੱਕ ਮਿੰਟ ਹਾਂਜੀ ਭਾਅ ਜੀ, ਦੁਬਾਰਾ ਕਰਿਓ ਸਵਾਲ ਤੁਸੀਂ। ਹਾਂਜੀ ਹਾਂਜੀ, ਮੈਨੂੰ ਇਹ ਪੁੱਛਣਾ ਸੀਗਾ, ਮੇਰੀ ਬੇਟੀ ਦੇ ਬਹੁਤ ਜ਼ਿਆਦਾ ਰੈਸ਼ ਆ ਅਤੇ ਇਹਦੀ ਸਕਿਨ ਕਾਫੀ ਉਤਰ ਰਹੀ ਆ ਅਤੇ ਰੈਡਨੈਸ ਹੋ ਕੇ ਸਾਰੀ ਬਾਡੀ 'ਤੇ ਖਾਰਸ਼ ਹੋਈ ਜਾਂਦੀ ਆ ਅਤੇ ਹਾਂਜੀ, ਹੁਣ ਡਾਕਟਰ ਨੇ ਇਹਨੂੰ ਸਟੀਰੋਇਡ ਵਗੈਰਾ ਦਿੱਤੇ ਆ, ਹਾਲੇ ਵੀ ਇਹਦੇ ਖਾਰਸ਼ ਨਹੀਂ ਹਟਦੀ ਅਤੇ ਪਲੱਸ ਇਹਦੀ ਸਕਿਨ ਉਤਰੀ ਜਾ ਰਹੀ ਆ ਜੀ। ਹਾਂਜੀ ਸੁਣੋ ਜੀ, ਟੀਵੀ 'ਤੇ ਪੈਣ ਜੀ। ਓਕੇ, ਹਾਂਜੀ ਡਾਕਟਰ ਸਾਹਿਬ ਜੀ, ਡਾਕਟਰ ਸਾਹਿਬ ਦੇਖੋ, ਆਪਾਂ ਜਦੋਂ ਰੈਸ਼ ਦੀ ਗੱਲ ਕਰ ਰਹੇ ਹਾਂ ਔਰ ਰੈਸ਼ ਦੇ ਨਾਲ ਰੈਡਨੈਸ ਦੀ ਗੱਲ ਕਰ ਰਹੇ ਹਾਂ, ਮੈਂ ਬਿਲਕੁਲ ਨਹੀਂ ਚਾਹਾਂਗਾ ਕਿ 17 ਈਅਰਸ ਦੀ ਏਜ ਦੇ ਅੰਦਰ ਸਟੀਰੋਇਡ ਜਿਹੜੇ ਨੇ ਉਹ ਯੂਜ਼ ਕੀਤੇ ਜਾਣ ਉਸ ਰੈਸ਼ ਨੂੰ ਕੰਟਰੋਲ ਕਰਨ ਵਾਸਤੇ ਜੀ। ਔਰ ਮੈਂ ਉਸ ਕੇਸ 'ਚ ਤੁਹਾਡੇ ਕੋਲ ਇਹ ਚਾਹਾਂਗਾ ਕਿ ਇੱਕ ਛੋਟੀ ਜਿਹੀ ਪਿੱਕ ਕਿਸੇ ਵੀ ਸਕਿਨ ਦੇ ਇੱਕ ਪਾਰਟ ਦੀ ਜਿੱਥੇ ਉਹ ਰੈਸ਼ਿਸ ਪਏ ਨੇ, ਸਾਨੂੰ ਵਟਸਐਪ ਜ਼ਰੂਰ ਕਰੋ। ਇੱਕ ਵਾਰੀ ਮੈਂ ਉਹਨੂੰ ਐਨਾਲਾਈਜ਼ ਕਰ ਲੈਂਦਾ ਕਿ ਕਾਰਨ ਕੀ ਹੈ, ਕਿਉਂਕਿ ਦੇਖੋ ਰੈਸ਼ਿਸ ਕਈ ਕਾਰਨ ਕਰਕੇ ਹੋ ਸਕਦੇ ਨੇ, ਔਰ ਮੇਰੇ ਡਾਕਟਰਸ ਤੋਂ ਇੱਕ ਕਾਲ ਕਰਨਗੇ ਡਿਟੇਲਡ ਹਿਸਟਰੀ ਲੈਣ ਵਾਸਤੇ ਜੀ। ਪੂਰੀ ਕੋਸ਼ਿਸ਼ ਰਹੇਗੀ ਜੀ ਕਿ ਬਿਨਾਂ ਸਟੀਰੋਇਡਸ ਤੋਂ ਇਹਨਾਂ ਦੀ ਰੈਸ਼ ਠੀਕ ਹੋ ਸਕੇ, ਤੁਸੀਂ ਨਿਸ਼ਚਿੰਤ ਰਹੋ ਜੀ ਜੀ। ਅਗਲੀ ਕਾਲ ਲੈ ਲੈਣੇ। ਹੈਲੋ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਉਂਦੇ ਰਹੋ ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੱਗੀ ਭਾਅ ਜੀ। ਜੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਅ ਜੀ, ਹਾਂਜੀ ਮੈਂ ਡਾਕਟਰ ਸਾਹਿਬ ਨੂੰ ਪੁੱਛਣਾ ਕਿ ਮੈਨੂੰ ਨਾ ਨੀਂਦ ਨਹੀਂ ਆਉਂਦੀ ਰਾਤ ਨੂੰ। ਅੱਛਾ ਜੀ, ਦਿਨੇ ਤਾਂ ਨਹੀਂ ਸੌਂਦੇ ਕਿਤੇ? ਹਾਂਜੀ, 60 ਸਾਲ ਦੀ ਮੇਰੀ ਉਮਰ ਹੈ। ਅੱਛਾ ਜੀ, ਪੈਰਾਂ 'ਚੋਂ ਸੇਕ ਬੜਾ ਨਿਕਲਦਾ, ਸਿਰ 'ਚੋਂ ਨਿਕਲਦਾ, ਲੱਤਾਂ ਛਿੜਕ ਨਹੀਂ ਲੱਗ ਜਾਂਦੀ। ਅੱਛਾ ਜੀ, ਠੀਕ ਹੈ ਜੀ। ਨੀਂਦ ਨਹੀਂ ਆਉਂਦੀ ਸਾਰੀ ਰਾਤ, ਨਾ ਦਿਨੇ ਆਉਂਦੀ ਨਾ ਰਾਤ ਨੂੰ ਜੀ। ਡਾਕਟਰ ਸਾਹਿਬ ਕੀ ਕਾਰਨ ਹੁੰਦਾ ਹੈ ਕਿ ਦੱਸਣਾ ਚਾਹੁੰਦੇ ਜੀ? ਜਦੋਂ ਵੀ ਆਪਾਂ ਸੇਕ ਨਿਕਲਣ ਦੇ ਨਾਲ, ਇੱਕ ਤਾਂ ਸੇਕ ਨਿਕਲੇ, ਦੂਸਰਾ ਨੀਂਦ ਨਾ ਆਏ, ਜਦੋਂ ਦੋਨੋਂ ਚੀਜ਼ਾਂ ਕੰਬਾਈਨਡ ਹੋ ਜਾਣ ਤੇ ਨਿਊਰੋਪੈਥੀ ਦੇ ਸਾਈਨ ਹੁੰਦੇ ਨੇ ਜੀ। ਜੀ, ਆਯੁਰਵੇਦ 'ਚ ਇਹਨੂੰ ਵਾਯੂ ਦਾ ਵੱਧ ਜਾਣਾ ਕਹਿੰਦੇ ਨੇ। ਇਹਦੇ ਕੇਸ 'ਚ ਇੱਕ ਤਾਂ ਤੁਹਾਡੇ ਵਾਸਤੇ ਬਦਾਮ ਰੋਗਨ ਬਹੁਤ ਚੰਗਾ ਵਾ ਜੀ, ਕੋਸ਼ਿਸ਼ ਕਰੋ ਆਪਣੀ ਲਾਈਫ 'ਚ ਬਦਾਮ ਰੋਗਨ ਨੂੰ ਐਜ਼ ਅ ਡਾਈਟ ਸ਼ਾਮਿਲ ਕਰੋ। ਚਮਚ ਦਾ ਚੌਥਾ ਹਿੱਸਾ, ਇਸ ਤੋਂ ਵੱਧ ਨਹੀਂ ਲੈਣਾ ਆਪਾਂ, ਚਮਚ ਦਾ ਚੌਥਾ ਹਿੱਸਾ ਦੁੱਧ 'ਚ ਤੁਸੀਂ ਲੈ ਸਕਦੇ ਹੋ। ਕੋਸ਼ਿਸ਼ ਕਰੋ ਕਿ ਰਾਤੀ ਤੁਹਾਡਾ ਆਪਣਾ ਕੋਈ ਬੰਦਾ ਤੁਹਾਡੇ ਸਿਰ ਨੂੰ ਥੋੜ੍ਹਾ ਝੱਸੇ ਬਦਾਮ ਰੋਗਨ ਦੇ ਨਾਲ, ਥੋੜ੍ਹੇ ਪੈਰਾਂ ਦੇ ਉੱਪਰ ਵੀ ਤੁਹਾਡੀ ਮਾਲਿਸ਼ ਕੀਤੀ ਜਾਏ ਬਦਾਮ ਰੋਗਨ ਨਾਲ। ਇਹ ਜਿਹੜੀ ਨੈਚੁਰਲ ਚੀਜ਼ ਹੈ ਤੁਹਾਡੀ ਕਰਨ ਵਾਲੀ ਹੈ। ਖਾਣ 'ਚ ਅਗਰ ਤੁਸੀਂ ਬਹੁਤ ਤੰਗ ਹੋ ਤਾਂ ਜਟਾ ਮਾਨਸੀ, ਕੋਈ ਵੀ ਐਸੀ ਮੈਡੀਕੇਸ਼ਨ ਜਿਹਦੇ 'ਚ ਜਟਾ ਮਾਨਸੀ ਪਿਆ ਹੋਏ, ਜਿਸ ਤਰ੍ਹਾਂ ਸਿਫੈਲਗੋ ਕੈਪਸੂਲ ਆਉਂਦੇ ਨੇ ਅਵੇਲੇਬਲ ਨੇ US 'ਚ, ਤੁਸੀਂ ਉਹ ਇਸਤੇਮਾਲ ਕਰ ਸਕਦੇ ਹੋ। ਉਹ ਤੁਸੀਂ ਨਾਲ ਇਸਤੇਮਾਲ ਕਰੋ, ਨਾਈਟ ਟਾਈਮ 'ਤੇ ਸਪੈਸ਼ਲੀ ਇਸਤੇਮਾਲ ਕਰੋ, ਕਿਉਂਕਿ ਆਦਤ ਵੀ ਨਹੀਂ ਪਏਗੀ ਔਰ ਨਿਊਰੋਪੈਥੀ ਵੀ ਜਿਹੜੀ ਹੈ ਉਹਨੂੰ ਕੰਟਰੋਲ ਕਰੇ ਜੀ। ਜੀ ਡਾਕਟਰ ਸਾਹਿਬ, ਕਾਲਾਂ ਦਾ ਕਾਫੀ ਸਾਡੇ ਦਰਸ਼ਕ ਪੁੱਛਣਾ ਚਾਹੁੰਦੇ ਨੇ ਸਵਾਲ, ਅਤੇ ਅਗਲੀ ਕਾਲ ਆਪਾਂ ਹੁਣ ਲੈਂਦੇ ਜੀ ਇੱਕ ਮਿੰਟ ਤੋਂ ਪਹਿਲਾਂ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ ਜੀ। ਹੈਲੋ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਆਉਂਦੇ ਹੋ। ਸਤਿ ਸ਼੍ਰੀ ਅਕਾਲ ਜੀ, ਮੈਂ ਅੱਗੇ ਕੀਤਾ ਫੋਨ ਤੇ ਡਾਕਟਰ ਸਾਹਿਬ ਦੀ ਆਵਾਜ਼ ਬੰਦ ਹੋ ਗਈ ਸੀ, ਤੇ ਮੈਂ ਪੁੱਛਿਆ ਸੀ ਵੀ ਕਿੰਨੀ ਸ਼ੂਗਰ ਫਾਸਟ ਹੈ, ਕਿੰਨੀ ਚਾਹੀਦੀ ਤੇ ਖਾਣੇ ਖਾਣ ਤੋਂ ਬਾਅਦ ਕਿੰਨੀ ਚਾਹੀਦੀ ਹੈ ਜੀ। ਡਾਕਟਰ ਸਾਹਿਬ ਨੇ ਦੱਸਿਆ ਸੀਗਾ, ਚਲੋ ਡਾਕਟਰ ਸਾਹਿਬ ਦੁਬਾਰਾ ਦੱਸ ਦਿਓ, ਉਦੋਂ ਕਦੇ ਤੁਹਾਡੀ ਆਵਾਜ਼ ਕੱਟ ਗਈ ਸੀ, ਖਾਣਾ ਖਾਣ ਤੋਂ ਬਾਅਦ ਹੀ ਦੱਸੀ, ਦੂਜੀ ਦੱਸਦੀ ਸੀ। ਅੱਜ ਸੁਣੋ ਜੀ, ਫਾਸਟਿੰਗ ਬਲੱਡ ਸ਼ੂਗਰ ਸਰ,
ਦੇਖੋ ਅਗਰ ਮੇਰੇ ਪਰਸਪੈਕਟਿਵ ਨਾਲ ਗੱਲ ਕੀਤੀ ਜਾਏ, ਐਲੋਪੈਥਿਕ ਪਰਸਪੈਕਟਿਵ ਤਾਂ ਥੋੜ੍ਹਾ ਅਲੱਗ ਹੈ ਮੇਰੀ ਸੋਚ। ਮੈਂ ਆਪਣੇ ਪੇਸ਼ੈਂਟਸ ਦੇ ਕੇਸ 'ਚ ਅਗਰ ਉਹ ਨੋਨ ਡਾਇਬਿਟਿਕ ਹੈ ਤਾਂ ਉਹਨੂੰ ਹਮੇਸ਼ਾ ਇਹ ਕਹਿੰਦਾ ਕਿ ਤੁਹਾਡੀ ਜਿਹੜੀ ਫਾਸਟਿੰਗ ਬਲੱਡ ਸ਼ੂਗਰ ਹੈ 110 ਤੋਂ ਘੱਟ ਰਹੇ, ਓਕੇ ਹੈ, ਔਰ ਜਿਹੜੀ ਪੋਸਟ ਪੈਂਡਰਲ ਹੈ ਖਾਣਾ ਖਾਣ ਤੋਂ ਬਾਅਦ ਉਹ 180 ਤੋਂ ਘੱਟ ਰਹੇ ਜੀ। ਐਲੋਪੈਥਿਕਲੀ ਥੋੜ੍ਹਾ ਡਿਫਰੈਂਟ ਹੈ, ਲੇਕਿਨ ਮੇਰਾ ਆਪਣਾ ਐਕਸਪੀਰੀਅੰਸ ਹੈ ਕਹਿੰਦਾ ਕਿ ਅਗਰ ਆਪਾਂ ਆਪਣੀ ਬਲੱਡ ਸ਼ੂਗਰ ਇਹਨਾਂ ਲੈਵਲਸ 'ਤੇ ਮੇਨਟੇਨ ਕਰਦੇ ਹਾਂ ਤਾਂ ਕੱਲ੍ਹ ਨੂੰ ਡਾਇਬਿਟੀਜ਼ ਹੋਣ ਦੇ ਚਾਂਸਿਸ ਨਹੀਂ ਹੁੰਦੇ। ਨਾਲ ਦੇ ਨਾਲ ਮੈਂ ਹਮੇਸ਼ਾ ਪੇਸ਼ੈਂਟਸ ਨੂੰ ਐਡਵਾਈਜ਼ ਕਰਦਾ ਵਾਂ ਕਿ 6 ਮਹੀਨਿਆਂ 'ਚ ਘੱਟੋ ਘੱਟ 1 ਵਾਰੀ ਯੂਰਿਨ ਟੈਸਟ ਜ਼ਰੂਰ ਕਰਵਾਓ ਦੇਖਣ ਵਾਸਤੇ ਕਿ ਪ੍ਰੋਟੀਨ ਲੀਕੇਜ ਜਾਂ ਯੂਰਿਨ ਅੰਦਰ ਗਲੂਕੋਜ਼ 'ਤੇ ਨਹੀਂ ਆ ਰਿਹਾ। ਕਈ ਵਾਰੀ ਕੀ ਹੁੰਦਾ ਕਿ ਸਾਡਾ ਜਿਹੜਾ ਫਾਸਟਿੰਗ ਤੋਂ ਬਾਅਦ ਜਿਹੜੀ ਪੋਸਟ ਪੈਂਡਰਲ ਹੈ ਉਹ ਉਨੀ ਨਹੀਂ ਵਧੀ ਹੁੰਦੀ, ਲੇਕਿਨ ਸਾਡਾ ਰੀਨਲ ਥ੍ਰੈਸ਼ਹੋਲਡ ਘੱਟ ਹੋਣ ਕਰਕੇ ਪਿਸ਼ਾਬ 'ਚ ਸ਼ੂਗਰ ਆਉਣੀ ਸ਼ੁਰੂ ਹੋ ਚੁੱਕੀ ਹੁੰਦੀ ਹੈ, ਕਈਆਂ ਦੀ 160 'ਤੇ ਆਉਣੀ ਸ਼ੁਰੂ ਹੋ ਜਾਂਦੀ ਹੈ, ਉਹਨੂੰ ਧਿਆਨ ਰੱਖਣਾ ਨਾਲ ਬਹੁਤ ਜ਼ਰੂਰੀ ਹੈ ਜੀ। ਇੱਕ ਕਾਲ ਹੋਰ ਲੈਣੀ ਹੈ ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਉਂਦੇ ਰਹੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੱਗੀ ਸਾਹਿਬ ਜੀ। ਸਤਿ ਸ਼੍ਰੀ ਅਕਾਲ ਸਰ। ਡਾਕਟਰ ਸਾਹਿਬ ਨੂੰ ਸਤਿ ਸ਼੍ਰੀ ਅਕਾਲ ਜੀ। ਡਾਕਟਰ ਸਾਹਿਬ ਨਾਲ ਮੈਂ ਇਹ ਗੱਲ ਕਰਨੀ ਸੀ, ਮੈਨੂੰ ਡਾਇਬਿਟੀ ਹੈ ਬਹੁਤ ਰੋਗੇ, 35-36 ਸਾਲ ਹੋ ਗਏ, ਕੰਟਰੋਲ 'ਚ ਮੇਰੀ ਰਹਿੰਦੀ ਹੈ 5 ਤੋਂ 7 ਤੱਕ, ਅਤੇ ਮੈਨੂੰ ਇੱਕ ਰਹਿਣ ਦੀ ਪ੍ਰੋਬਲਮ ਹੈ, ਕੈਨੇਡਾ ਦੇ ਹਿਸਾਬ ਨਾਲ ਰਹਿੰਦੀ ਹੈ 5.0 ਤੋਂ ਲੈ ਕੇ 7.0 ਤੱਕ, ਅਤੇ ਮੈਨੂੰ ਪ੍ਰੋਬਲਮ ਹੈ ਵੀ ਇੱਕ ਖਾਰਸ਼ ਆਉਂਦੀ ਆ ਤੇ ਉਹਨੂੰ ਖੁਰਕਦੇ ਤੇ ਬਲੱਡ ਆ ਜਾਂਦਾ ਉੱਥੇ। ਹਾਂਜੀ, ਸੁਣੋ ਜੀ, ਟੀਵੀ ਕੰਟਰੋਲ ਚੈਨਲ ਹੈ, ਮੈਂ ਅਦਮੰਤਰ ਤੋਂ ਬੋਲਦਾ ਕਵਿਤਾ ਤੋਂ। ਠੀਕ ਹੈ ਜੀ, ਠੀਕ ਹੈ। ਤੇ ਮੈਨੂੰ ਇੱਕ ਮੀਟਿੰਗ ਬਾਰੇ ਦੱਸਿਓ ਵੀ ਹੁਣ ਦਾਰੂ ਪੀਣਾ ਦਾ ਨੇੜਾ ਹੈ, ਨਹੀਂ ਹੋਣਾ ਚਾਹੀਦਾ ਕਿ ਨਹੀਂ ਆਈ ਕਈ ਦਿਨ, ਅਤੇ ਮੈਂ ਸਿੱਧੇ ਹੀ ਆਵਾਂ ਅਤੇ ਉਹ ਨਹੀਂ ਮਿਲਿਆ ਜੀ, ਇਸ ਕਰਕੇ ਮੈਂ ਡਾਕਟਰ ਸਾਹਿਬ ਪਹੁੰਚਾਈ ਨਹੀਂ ਕਿ ਦੱਸ ਸਕਦੇ। ਠੀਕ ਹੈ ਜੀ, ਟੀਵੀ ਦੇ ਸੁਣੋ ਡਾਕਟਰ ਸਾਹਿਬ, ਆਪਾਂ ਆਖਰੀ ਕਾਲ ਹੋਏਗੀ ਸਾਡੀ ਇਹ, ਅਤੇ 3-4 ਚੀਜ਼ਾਂ ਨੇ, ਨੀਂਦ ਦਾ ਕਹਿੰਦੇ ਪੈਗ ਲਾ ਲਈਏ ਤਾਂ ਨੀਂਦ ਆ ਜਾਂਦੀ, ਉਹਦਾ ਨੀਂਦ ਨਹੀਂ ਆਉਂਦੀ ਹੈਗੀ, ਅਤੇ ਖੁਰਕ ਕਰੀਏ ਤਾਂ ਬਲੱਡ ਆ ਜਾਂਦਾ, ਅਤੇ ਨਾਲ ਨਾਲ ਡਾਇਬਟੀਜ਼ ਹੈਗੀ। ਇਹਨੂੰ ਆਯੁਰਵੇਦ 'ਚ ਮਧੂਮੇਹ ਪੀੜਿਕਾਵਾਂ ਕਿਹਾ ਜਾਂਦਾ ਵਾ, ਆਯੁਰਵੇਦ ਦੇ ਹਿਸਾਬ ਨਾਲ ਚੱਲੀਏ ਅਤੇ ਮਧੂਮੇਹ ਪੀੜਿਕਾ ਇਹਨੂੰ ਕਹਿੰਦੇ ਹਾਂ ਆਪਾਂ, ਐਲੋਪੈਥੀ ਦੇ ਹਿਸਾਬ ਨਾਲ ਚੱਲੀਏ ਤਾਂ ਜਦੋਂ ਪੁਰਾਣਾ ਹੋ ਜਾਂਦਾ ਵਾ ਡਾਇਬਟੀਜ਼, ਅਤੇ ਨਿਊਰੋਪੈਥੀ ਕਰਕੇ ਜਿਹੜਾ ਵਾ ਇਸ ਤਰ੍ਹਾਂ ਦੇ ਰੈਸ਼ਿਸ ਪੈਣੇ ਸ਼ੁਰੂ ਹੋ ਜਾਂਦੇ ਨੇ। ਮੀਚਕਾਂ, ਮੈਂ ਅਕਸਰ ਡਾਇਬਟੀਜ਼ 'ਚ ਮੀਚਕਾਂ ਦੀ ਗੱਲ ਕਰਦਾ ਵਾਂ, ਇਸ ਕੰਡੀਸ਼ਨ 'ਚ ਮੀਚਕਾਂ ਦਾ ਬੜਾ ਮੇਜਰ ਰੋਲ ਹੈ, ਤੁਹਾਨੂੰ ਮੀਚਕਾਂ ਮਿਲ ਪਾਉਣ ਬਿਨ ਨਾਗਾ, ਤੁਸੀਂ ਆਪਣੀ ਜੀਵਨ ਸ਼ੈਲੀ 'ਚ ਇਹਨਾਂ ਨੂੰ ਐਡ ਹੀ ਕਰ ਲੈਣਾ ਅੱਗੇ ਵਾਸਤੇ। ਮੀਚਕਾਂ ਖਾਣੀਆਂ ਜੀ 2.5 ਗ੍ਰਾਮ ਸਵੇਰੇ, 2.5 ਗ੍ਰਾਮ ਸ਼ਾਮੀ। ਦੂਸਰਾ, ਨਿਊਰੋਪੈਥੀ ਕੰਟਰੋਲ ਕਰਦੇ ਨੇ ਮੇਥਰੇ, ਮੇਥਰੇ ਖਾਣੇ ਨੇ ਤਕਰੀਬਨ 1 ਤੋਂ 2 ਗ੍ਰਾਮ ਰੋਜ਼ ਨਿਰਣੇ ਕਾਲ ਜੇ। ਇਹ ਦੋ ਚੀਜ਼ਾਂ ਤੁਹਾਡੀ ਜਿਹੜੀ ਇਹ ਖਾਰਿਸ਼ ਹੋ ਰਹੀ ਹੈ ਇਹਨੂੰ ਹੌਲੀ ਹੌਲੀ ਘਟਾਉਣਗੀਆਂ, ਜਿਹੜੀ ਨੀਂਦ ਨਹੀਂ ਆ ਰਹੀ ਤੁਹਾਨੂੰ ਉਹਦੇ ਵਿੱਚ ਬੈਸਟ ਕੰਮ ਕਰ ਸਕਦਾ ਜਟਾ ਮਾਨਸੀ। ਜਟਾ ਮਾਨਸੀ ਮਿਲ ਜਾਵੇ ਜਾਂ ਲਿਵੈਂਡਰ ਮਿਲ ਜਾਵੇ ਜਿਹਨੂੰ ਆਪਾਂ ਉਸ ਤੱਕ ਖਦੂਸ ਕਹਿੰਦੇ ਹਾਂ, ਉਹ ਲੈ ਸਕਦੇ ਹੋ, ਨਾ ਮਿਲਣ ਤੇ ਚਾਰੇ ਮਗਜ਼ ਰਾਤ ਦੇ ਟਾਈਮ ਦੇ ਉੱਪਰ ਤੁਸੀਂ ਚਾਰੇ ਮਗਜ਼ ਫਿੱਕੇ ਦੁੱਧ ਦੇ ਨਾਲ ਲੈਣੇ ਸ਼ੁਰੂ ਕਰੋ, ਮਿਲਾ ਕਰਕੇ ਆਪਾਂ 2.5 ਗ੍ਰਾਮ ਤੋਂ ਉੱਪਰ ਨਹੀਂ ਜਾਣਾ ਇਹਨਾਂ ਦੀ ਕੁਆਂਟਿਟੀ ਦੇ। ਜੀ ਡਾਕਟਰ ਸਾਹਿਬ, ਬਹੁਤ ਮਿਹਰਬਾਨੀ, ਪ੍ਰੋਗਰਾਮ ਦਾ ਸਮਾਂ ਇੱਕ ਬ੍ਰੇਕ ਸਗੋਂ ਅਜੇ ਪੈਂਡਿੰਗ ਪਈ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ, ਦੁਬਾਰਾ ਫਿਰ ਤੁਹਾਨੂੰ ਕਸ ਦੇਵਾਂਗੇ ਜੀ। ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਡਾਕਟਰ ਨਵਦੀਪ ਸ਼ਰਮਾ ਜੀ ਜੁੜੇ ਸੀਗੇ, ਅਤੇ ਹੁਣ ਪ੍ਰੋਗਰਾਮ ਦਾ ਸਮਾਂ ਜਿਹੜਾ ਅੱਗੇ ਹੋਰ ਆਗਿਆ ਨਹੀਂ ਦਿੰਦਾ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਡਾਕਟਰ ਸਾਹਿਬ ਨੂੰ ਸਵਾਲ ਕਰਨਾ, ਉਹਨਾਂ ਦਾ ਸਕਰੀਨ ਦੇ ਉੱਪਰ ਵੀ ਨੰਬਰ ਆ ਰਿਹਾ ਸੀਗਾ, ਸਾਡੇ ਕੋਲੋਂ ਵੀ ਉਹਨਾਂ ਨੰਬਰ ਲੈ ਸਕਦੇ ਹਾਂ ਜਦੋਂ ਚਾਹੋ। ਉਮੀਦ ਕਰਦੇ ਅੱਜ ਦਾ ਪ੍ਰੋਗਰਾਮ ਵਧੀਆ ਲੱਗਿਆ ਹੋਊਗਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।